ਇਹ ਵੀ ਚੀਜ਼ ਮਤਲਬ ਤੁਹਾਨੂੰ ਮੰਨਣਾ ਪੈਣਾ ਵੀ ਮਾਰਕੀਟ ਦੇ ਵਿੱਚ ਚੇਂਜ ਆਇਆ ਵਾ। ਇਨਵੈਸਟਰਸ ਆਰ ਮੂਵਡ ਆਊਟ ਆਫ ਪਰਥ। ਜੇ ਗਰੁੱਪਸ ਤੁਹਾਡੇ ਘੱਟ ਹੈਗੇ ਹੋਮ ਓਪਨ 'ਚ ਤੇ ਕੁਝ ਫੰਡਾਮੈਂਟਲੀ ਰੋਂਗ ਹੋ ਸਕਦਾ ਪ੍ਰੈਜੈਂਟੇਸ਼ਨ 'ਚ, ਪ੍ਰੋਮੋਸ਼ਨ 'ਚ ਜਾਂ ਪ੍ਰਾਈਸਿੰਗ 'ਚ। ਤਾਂ ਅਸੀਂ ਪਹਿਲੇ ਵੀ ਦੇਖਿਆ ਕਦੀ ਅਸੀਂ ਦੇਖਿਆ ਕਿ ਅਸੀਂ 1 ਲੱਖ ਜ਼ਿਆਦਾ ਵੇਚਿਆ, ਦੂਜੇ ਨੇ 1 ਲੱਖ ਘੱਟ 'ਚ ਵੇਚਤਾ, 70,000 'ਚ ਘੱਟ ਵੇਚਤਾ। ਰੀਸੈਂਟ ਐਗਜ਼ਾਮਪਲ ਜਿਸ ਹੈ ਜਿਹੜੇ 1-2 ਬੰਦੇ ਮਕਾਨ ਨਾਲ ਕਨੈਕਟ ਕਰ ਗਏ ਤੇ ਉਹ ਪਤਾ ਲੱਗ ਗਿਆ ਵੀ ਦੋਸ ਫੈਮਲੀਜ਼ ਆਰ ਕਨੈਕਟਡ ਵਿਦ ਦ ਪ੍ਰੋਪਰਟੀ। ਤੇ ਹੁਣ ਬੇਸਡ ਔਨ ਜਦੋਂ ਹੋਮ ਓਪਨ ਹੋ ਗਿਆ ਬਾਇਰਸ ਨੂੰ ਇੱਕ ਐਡਵਾਈਸ ਹੈ, ਤੁਹਾਡਾ ਪ੍ਰੀ ਅਪਰੂਵਲ ਤਿਆਰ ਹੋਣਾ ਚਾਹੀਦਾ। ਤੁਸੀਂ ਸੋਚੋ ਮਕਾਨ ਲੈ ਰਹੇ ਤੁਸੀਂ ਜਿਸ ਕੋਈ ਜੌਬ ਇੰਟਰਵਿਊ ਨਹੀਂ ਦੇ ਰਹੇ, ਤਿਆਰੀ ਨਾਲ ਜਾਓ, present yourself well, agents ਨਾਲ engagement ਰੱਖੋ, agents ਨੂੰ ਪੁੱਛੀ ਚਲੋ ਕਿ ਮਕਾਨ ਕਿਹੜੇ ਆ ਰਹੇ, can you send me off market। ਤੁਹਾਨੂੰ ਥੋੜੀ prospecting buyer end ਤੋਂ ਕਰਨੀ ਪਏਗੀ ਐਨਰਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ। ਨਾਪੀ ਸੰਧੂ ਪੰਜਾਬੀ ਕੈਂਗਰੂ ਤੋਂ ਅੱਜ ਦਾ ਜਿਹੜਾ ਅਸੀਂ ਐਪੀਸੋਡ ਸ਼ੂਟ ਕਰ ਰਹੇ ਹਾਂ, ਮੈਨੂੰ ਲੱਗਦਾ ਵੀ ਸਭ ਤੋਂ ਇੰਪੋਰਟੈਂਟ ਚੀਜ਼ ਅੱਜ ਦੇ ਜ਼ਮਾਨੇ ਦੇ ਵਿੱਚ ਇਨਫੋਰਮੇਸ਼ਨ ਆ। ਜੇ ਸਮੇਂ ਸਿਰ ਤੁਹਾਡੇ ਕੋਲ ਇਨਫੋਰਮੇਸ਼ਨ ਪਹੁੰਚ ਜੇ ਤਾਂ ਉਹਦੇ ਨਾਲ ਬਹੁਤ ਕੁਝ ਕੀਤਾ ਜਾ ਸਕਦਾ। ਇਹ ਵੀ ਕਿਹਾ ਜਾ ਸਕਦਾ ਹੈ ਵੀ ਇਨਫੋਰਮੇਸ਼ਨ ਦਾ ਮਤਲਬ ਪੈਸੇ, ਇਨਫੋਰਮੇਸ਼ਨ ਦਾ ਮਤਲਬ ਰੀਸੋਰਸਿਸ। ਅਤੇ ਵੈਸਟਰਨ ਆਸਟ੍ਰੇਲੀਅਨ ਪ੍ਰੋਪਰਟੀ ਮਾਰਕੀਟ ਦੇ ਵਿੱਚ ਬਹੁਤ ਕੁਛ ਚੱਲ ਰਿਹਾ। ਵੈਸਟਰਨ ਆਸਟ੍ਰੇਲੀਆ ਦੇ ਵਿੱਚ ਆਪਣੀ ਮਤਲਬ ਲੱਗਦਾ ਜਿਹੜੇ ਲੈਵਲ ਦੇ ਉੱਤੇ ਭਾਅ ਜੀ ਤੁਸੀਂ ਆਪਰੇਟ ਕਰ ਰਹੇ ਹੋ, ਰੈਸ਼ ਧੰਜਲ ਭਾਅ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਅ ਜੀ। ਸਤਿ ਸ਼੍ਰੀ ਅਕਾਲ। ਜਿਹੜੇ ਲੈਵਲ 'ਤੇ ਤੁਸੀਂ ਆਪਰੇਟ ਕਰ ਰਹੇ ਹੋ, ਆਈ ਡੋਂਟ ਥਿੰਕ ਸੋ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਇਹ ਹੁੰਦਾ ਹੋਣਾ ਵੀ ਕੋਈ ਬੰਦਾ ਹਰ ਰੋਜ਼ ਦਾ ਇੱਕ ਮਕਾਨ ਵੇਚਦਾ ਹੋਵੇ। ਨਹੀਂ, ਥੈਂਕ ਯੂ ਜੀ। ਹੁਣ ਸਾਡਾ ਰੈਕੋਰਡ ਅੱਜ ਹੀ ਹੋਇਆ 365 ਪ੍ਰੋਪਰਟੀਜ਼ 12 ਮੰਥਸ। ਹਾਂਜੀ, ਅਤੇ ਨਵਪ੍ਰੀਤ ਤੁਹਾਨੂੰ ਵੀ ਵਧਾਈਆਂ ਅੱਜ ਦੀਆਂ ਐਂਡ ਕੰਗ੍ਰੈਚੁਲੇਸ਼ਨਸ। 100 ਪ੍ਰੋਪਰਟੀ ਇਨ ਦ ਲਾਸਟ 12 ਮੰਥਸ। ਬਹੁਤ ਵੱਡੀ ਅਚੀਵਮੈਂਟ ਹੈ ਜੀ। ਵੈਰੀ ਵੈਰੀ ਗੁੱਡ, ਵਰਕਡ ਆਊਟ ਵੈਰੀ ਵੈਲ ਭਾਅ ਜੀ। ਮੇਨਲੀ ਇਹ ਹੁੰਦਾ ਵੀ ਹਰੇਕ ਫੀਲਡ ਦੇ ਵਿੱਚ ਯੂ ਨੀਡ ਟੂ ਹੈਵ ਅ ਗੁੱਡ ਮੈਂਟੋਰ, ਅਤੇ ਉਹ ਲੱਕੀਲੀ ਮੇਰੇ ਲਈ ਮਤਲਬ ਚੀਜ਼ਾਂ ਬਹੁਤ ਵਧੀਆ ਹੋਈਆਂ। ਅਤੇ ਗਾਈਡੈਂਸ ਆਫ ਰੈਸ਼ ਧੰਜਲ, ਰੀਅਲ ਸਟੇਟ ਕਿੰਗ। ਥੈਂਕ ਯੂ ਬਹੁਤ ਵਧੀਆ ਹੋਇਆ। ਅਤੇ ਭਾਅ ਜੀ ਅੱਜ ਦੀ ਪ੍ਰੋਪਰਟੀ ਮਾਰਕੀਟ, ਇਹ ਤੁਸੀਂ ਇਹ ਵੀ ਚੀਜ਼ ਮਤਲਬ ਤੁਹਾਨੂੰ ਮੰਨਣਾ ਪੈਣਾ ਵੀ ਮਾਰਕੀਟ ਦੇ ਵਿੱਚ ਚੇਂਜ ਆਇਆ ਵਾ। ਇਨਵੈਸਟਰਸ ਆਰ ਮੂਵਡ ਆਊਟ ਆਫ ਪਰਥ। ਜਾਂ ਮੈਨੂੰ ਇਹ ਲੱਗ ਰਿਹਾ ਵੀ ਉਹ ਇਨਵੈਸਟਰ ਜਿਨ੍ਹਾਂ ਨੂੰ ਪਹਿਲਾਂ ਵੀ ਵੈਸਟਰਨ ਆਸਟ੍ਰੇਲੀਆ 'ਤੇ ਟਰਸਟ ਸੀਗਾ, ਜਿਹੜੇ ਬਹੁਤ ਇਨੀਸ਼ੀਅਲ ਸਟੇਜ ਦੇ ਉੱਤੇ ਪਰਥ ਆਏ ਨੇ, ਜਿਨ੍ਹਾਂ ਨੇ ਮਤਲਬ ਹਰ ਇੱਕ ਮਕਾਨ 'ਚੋਂ 2 ਤੋਂ 3 ਲੱਖ ਡਾਲਰ ਬਣਾ ਲਿਆ, ਉਹ ਸਟਿਲ ਦੇ ਵਾਂਟ ਟੂ ਬਾਏ ਇਨ ਪਰਥ। ਜਿਹੜੇ ਮਤਲਬ ਮਾਰਕੀਟ ਦੇ ਨਾਲ ਨਾਲ ਉਹ ਜਿਹੜੇ ਭੇਡ ਚਾਲ ਦੇ ਵਿੱਚ ਆਏ ਸੀਗੇ, ਆਈ ਥਿੰਕ ਦੇ ਮੂਵਡ ਆਊਟ ਟੂ ਸਮ ਪਾਰਟਸ ਆਫ ਕੁਈਨਸਲੈਂਡ, ਉਹ ਮੈਲਬਨ ਚਲੇ ਗਏ ਆ। ਇਨਵੈਸਟਰ ਦਾ ਟਰਸਟ ਵੈਸਟਰਨ ਆਸਟ੍ਰੇਲੀਆ 'ਤੇ ਘੱਟ ਗਿਆ ਵਾ। ਓਨਰ ਆਕੂਪਾਇਰ ਦੀ ਮਾਰਕੀਟ ਥੋੜ੍ਹੀ ਸ਼ਿਫਟ ਕਰ ਰਹੀ ਆ। ਮਾਰਕੀਟ 'ਚ ਚੱਲ ਕੀ ਰਿਹਾ, ਜਿਹੜੀ ਬਹੁਤ ਲੋਕਾਂ ਨੂੰ ਬਹੁਤ ਕਨਫਿਊਜ਼ਨ ਆ। ਦੇਖੋ, ਹਲੇ ਵੀ ਵੈਸਟ ਆਸਟ੍ਰੇਲੀਆ 'ਚ ਓਵਰ ਈਸਟ ਇੰਟਰਸਟ ਕਾਫੀ ਹੈ। ਥੋੜ੍ਹਾ ਸਾਡੀ ਜਿਹੜੀ ਅਫੋਰਡੇਬਿਲਿਟੀ ਰੇਟ ਨਹੀਂ ਉਹ ਦੇਖਣੀ ਪੈਂਦੀ ਹੈ, ਕਿਉਂਕਿ ਹਰ ਸਬਬ 'ਚ ਪ੍ਰਾਈਸਿੰਗ ਜਿਹੜਾ ਹੋਇਆ ਕਾਫੀ ਵੱਧ ਗਿਆ। ਜਿੱਥੇ 3-3.5 ਲੱਖ ਦੀ ਪ੍ਰੋਪਰਟੀ ਹੁੰਦੀ ਸੀ, ਹੁਣ 5 ਲੱਖ ਦੀ ਵਿਕਦੀ ਹੈ। ਜਿਹੜੀ 5 ਲੱਖ ਦੀ ਹੈ ਹੁਣ 7-7.5 ਦੀ ਵਿਕ। ਹਾਂ, ਸੋ ਉਹਦੇ ਨਾਲ ਕੀ ਹੁੰਦਾ ਕਿ ਜਿਹੜੀ ਰੈਂਟਲ ਰਿਟਰਨ ਹੈ ਉਹ ਹੁਣ ਉਹ ਬਹੁਤ ਇੰਪੋਰਟੈਂਟ ਹੁੰਦੀ ਕਿ ਇਹਨਾਂ ਨੇ ਜੇ 7 ਲੱਖ ਵੀ ਪਾਉਣਾ ਪ੍ਰੋਪਰਟੀ 'ਚ, ਉਹਦੀ ਰੈਂਟਲ ਰਿਟਰਨ 6%, 5.5% ਯੀਲਡ 'ਚ ਆਉਂਦੀ ਕਿ ਨਹੀਂ। ਜੇ 5% 'ਚ ਵੀ ਆਉਂਦੀ, ਉਹਨਾਂ ਨੂੰ ਇਹ ਹੋਣਾ ਚਾਹੀਦਾ ਕਿ ਕੈਪੀਟਲ ਗਰੋਥ ਅੱਗੇ ਹੋਏਗੀ ਜੀ। ਜੇ ਉਹਨਾਂ ਨੇ ਉਹਨਾਂ ਨੂੰ ਨੈਗੇਟਿਵ ਗੇਅਰਿੰਗ ਕਰਨੀ, ਉਹਨਾਂ ਨੂੰ ਮੇਕ ਸ਼ੋਰ ਕਰਨਾ ਕਿ ਕੈਪੀਟਲ ਗਰੋਥ ਹੈ ਔਰ ਉਹਦੀ ਵੈਲਿਊ ਫॉर ਮਨੀ ਇਜ਼ ਗੁੱਡ, ਕਿ ਅੱਛੇ ਏਰੀਆ 'ਚ ਲਿੱਤੀ ਹੈ, ਕਿ ਅਪਸਾਈਡ ਹੈਗਾ, ਉਹਦੇ ਇਨਫਰਾਸਟਰਕਚਰ, ਉਹ ਗੱਲਾਂ 'ਚ ਬਹੁਤ ਡਿਟੇਲ ਸਾਡੇ ਜਿਹੜੇ ਓਵਰ ਈਸਟ ਇਨਵੈਸਟਮੈਂਟ ਗਰੁੱਪਸ ਹੈਗੇ, ਜਿਹੜੇ ਇਨਵੈਸਟਰ ਹੈ, ਉਹ ਗੱਲਾਂ 'ਚ ਬਹੁਤ
ਡਿਪੈਂਡੈਂਟ ਹੁੰਦੇ ਆ ਕਿ ਚਲੋ ਲੋ ਯੀਲਡ ਲੈ ਲਾਂਗੇ ਅਸੀਂ ਲੇਕਿਨ ਉਹਦੇ 'ਚ ਅਪਸਾਈਡ ਜ਼ਰੂਰ ਹੋਣਾ ਚਾਹੀਦਾ ਅਤੇ ਉਹ ਥੋੜ੍ਹਾ ਟ੍ਰਿਕੀ ਹੈ ਕਿਉਂਕਿ ਜਿਹੜੇ ਓਨਰ ਆਕਿਊਪਾਇਰਸ ਆ ਦੇ ਆਰ ਆਲਸੋ ਕੰਪੀਟਿੰਗ ਫॉर ਪ੍ਰੋਪਰਟੀਜ਼ ਕਈਆਂ ਏਰੀਆ 'ਚ ਪ੍ਰੋਪਰਟੀ ਕਾਫੀ ਵੱਧ ਗਈ ਹੈ ਅਤੇ ਤੁਸੀਂ ਇੱਥੇ ਲੋਕਲੀ ਵੀ ਦੇਖ ਲਓ ਕੋਈ ਨਾਨਾ ਔਰੇਲੀਆ ਉਹ ਕਾਫੀ ਵੱਧ ਗਈ ਹੁਣ ਉਹ ਮਾਰਕੀਟ 'ਚ ਥੋੜ੍ਹਾ ਉਹ ਸੈਂਸਿਟਿਵ ਹੁੰਦੇ ਕਿ ਵੈਲਿਊ ਫॉर ਮਨੀ ਦੇਖ ਕੇ ਰੈਂਟਲ ਰਿਟਰਨ ਦੇਖ ਕੇ ਵੱਡੇ ਬਲੋਕ ਮਿਲਦੇ ਲੇਕਿਨ ਉਹ ਹਲੇ ਲੋਕਲ ਮਾਰਕੀਟ ਹੈਜ਼ਨਟ ਕਾਟ ਅਪ ਟੂ ਦ ਮੈਂਟੈਲਿਟੀ ਹਾਂ ਕਿ ਵੈਲਿਊ ਮਿਡ ਰਿੰਗ 'ਚ ਵੈਲਿਊ ਹੈ ਮਿਡ ਰਿੰਗ ਥੋੜ੍ਹੀ ਇਫੈਕਟ ਹੋ ਰਹੀ ਹੈ ਕਿਉਂਕਿ ਬੰਦੇ ਹੁਣ ਥੋੜ੍ਹਾ ਸੋਚ ਰਹੇ ਕਿ ਵੈਲਿਊ ਫॉर ਮਨੀ ਹੈ ਉਹਨਾਂ ਨੂੰ ਡਰ ਵੀ ਹੁੰਦਾ ਕਿ ਪਰਥ ਮਾਰਕੀਟ ਵਿਲ ਇਟ ਕੀਪ ਗਰੋਇੰਗ ਕਿਤੇ ਅਸੀਂ top of the cycle we are on the top we want to make sure we don't make a bad decision ਥੋੜ੍ਹਾ ਤਾਂ ਹੁੰਦਾ ਹੈ ਲੇਕਿਨ ਹਰ ਮਾਰਕੀਟ 'ਚ ਥੋੜ੍ਹੀ ਇੱਕ ਫਲੈਟਨੈਸ ਜਾਂ ਕਰੈਕਸ਼ਨ ਹੋ ਕੇ ਵਾਪਸ ਬਾਊਂਸ ਬੈਕ ਵੀ ਹੁੰਦਾ ਹੈ ਸੋ ਜੀ ਇੱਕ ਇਹਦਾ ਜੋ ਮਾਰਕੀਟ ਦੇ ਵਿੱਚ ਮੈਂ ਦੇਖ ਰਿਹਾ ਇਹਦੀਆਂ 2-3 ਚੀਜ਼ਾਂ ਨੇ ਇੱਕ ਤਾਂ ਜਿਹੜੀ ਰਿੰਗ ਦੇ ਵਿੱਚ ਮਤਲਬ ਮੈਂ ਆਪਰੇਟ ਕਰਦਾ ਵਾਂ ਬੇਸਿਕਲੀ ਡਾਊਨ ਸਾਊਥ ਹੋ ਗਿਆ ਆਪਣਾ ਬਰਟਰਮ ਵਿਲਾਰਡ ਆਲ ਦਾ ਵੇ ਟੂ ਬਾਇਫਰਡ ਹੁਣ ਬਾਇਫਰਡ ਦੇ ਵਿੱਚ ਕੀ ਹੁੰਦਾ ਵੀ ਜਿਹੜੇ ਤਾਂ ਇਹਨਾਂ ਸਾਰੇ ਏਰੀਆ ਦੇ ਵਿੱਚ ਬਹੁਤ ਕਾਮਨ ਹੈ 6.5-7 ਮਤਲਬ 6.5 ਤੋਂ ਲੈ ਕੇ 7 ਲੱਖ ਦੇ ਵਿੱਚ ਜੋ ਵੀ ਹੈਗਾ ਉਹ ਸਾਰਾ ਕੁਛ ਪ੍ਰੀਮੀਅਮ ਹੋ ਕੇ ਵਿਕਣਾ ਚਾਹੇ ਤੁਸੀਂ 599 ਤੋਂ ਲਿਸਟ ਕਰ ਲਓ ਚਾਹੇ ਤੁਸੀਂ 649 ਤੋਂ ਲਿਸਟ ਕਰ ਲਓ ਉਹ ਮਕਾਨ ਐਟ ਦਾ ਐਂਡ ਆਫ ਦਾ ਡੇ ਟੂਵਰਡਸ $700,000 ਜਾ ਕੇ ਵਿਕਣਾ ਜਦੋਂ ਤੁਸੀਂ 7 ਲੱਖ ਤੋਂ ਕੁਛ ਲਿਸਟ ਕਰਦੇ ਹੋ ਮਤਲਬ 6 ਲੱਖ ਤੋਂ ਲਿਸਟ ਕਰਕੇ 80-90 ਹਜ਼ਾਰ ਮਕਾਨ ਮਹਿੰਗਾ ਵਿਕ ਗਿਆ ਹੁਣ ਜੇ ਉਹ ਤੋਂ ਵੱਡਾ ਥੋੜ੍ਹਾ ਜਿਹਾ ਵੱਡਾ ਮਕਾਨ ਆ ਉਹ ਕਹਿੰਦਾ ਯਾਰ ਵੀ ਜੇ ਛੋਟਾ ਮਕਾਨ 6-90 ਦਾ ਵਿਕ ਗਿਆ ਮੇਰਾ ਮਕਾਨ ਤਾਂ 8 ਲੱਖ ਦਾ ਉਹ ਤਾਂ ਆਉਂਦਾ ਹਿਊਮਨ ਨੇਚਰ ਹੈ ਨਹੀਂ ਸਾਰੇ ਕੰਪੇਅਰ ਕਰਦੇ ਕਦੀ ਕਦੀ ਸੇਮ ਮਕਾਨ ਨੇਬਰ ਕਹੇਗਾ ਮੇਰਾ ਥੋੜ੍ਹਾ ਸੋਹਣਾ ਹੈ ਕਿਉਂਕਿ ਮੇਰੀ ਫਲੋ ਪਲਾਨ ਅੱਛੀ ਹੈ ਅਤੇ ਮੈਨੂੰ $1 ਲੱਖ ਜ਼ਿਆਦਾ ਚਾਹੀਦਾ ਲੇਕਿਨ ਸਾਈਜ਼ ਆਫ ਲੈਂਡ ਸਾਈਜ਼ ਆਫ ਬਿਲਡਿੰਗ ਸੇਮ ਹੁੰਦੀ ਪਰਸਨਲ ਪ੍ਰੈਫਰੈਂਸ ਫਰਕ ਪੈਂਦਾ ਉਹ ਠੀਕ ਹੈ ਦੇਖੋ ਜਿਹੜਾ ਲਿਸਟਿੰਗ ਪ੍ਰਾਈਸ ਹੁੰਦਾ ਉਹ ਬਹੁਤ ਇੰਪੋਰਟੈਂਟ ਹੈ ਮਾਰਕੀਟ 'ਚ ਹੁਣ ਮਾਰਕੀਟ ਥੋੜ੍ਹੀ ਸਲੋ ਹੋ ਗਈ ਸਾਨੂੰ ਇੰਡੀਕੇਸ਼ਨ ਕਿੱਥੋਂ ਆਉਂਦੀ ਵਿਜ਼ਿਟਰਸ ਗਰੁੱਪਸ ਫੀਡਬੈਕ ਜਿਹੜੇ ਗਰੁੱਪ ਨਹੀਂ ਆਉਂਦੇ ਹੋਮ ਓਪਨ ਵਾਸਤੇ ਜਿੱਥੇ 30 ਗਰੁੱਪਸ ਆਉਂਦੇ ਹੁਣ ਜੇ 15 ਗਰੁੱਪ ਹੋ ਗਏ 10 ਗਰੁੱਪ ਹੋ ਗਏ ਗ੍ਰੈਂਡ ਓਪਨਿੰਗ 'ਚ ਉੱਥੇ ਪਤਾ ਲੱਗ ਜਾਂਦਾ ਮਾਰਕੀਟ 'ਚ ਲੈਸ ਬਾਇਰਸ ਆਰ ਵਾਕਿੰਗ ਇਨ ਦ ਮਾਰਕੀਟ ਹੁਣ ਜੇ ਤੁਹਾਨੂੰ 10-15 ਗਰੁੱਪ ਨੂੰ 30 ਲੈ ਕੇ ਜਾਣਾ ਉਹਨੂੰ ਪ੍ਰਾਈਸ ਫਾਈਨ ਟਿਊਨ ਕਰਨਾ ਬਹੁਤ ਇੰਪੋਰਟੈਂਟ ਹੁੰਦਾ ਇੰਨਾ ਹੋਣਾ ਚਾਹੀਦਾ ਕਿ ਤੁਸੀਂ ਓਵਰ ਪ੍ਰਾਈਸ ਨਾ ਕਰੋ ਅਤੇ ਅੰਡਰ ਪ੍ਰਾਈਸ ਵੀ ਨਾ ਕਰੋ ਉਹਨੂੰ ਪਰਫੈਕਟਲੀ ਪ੍ਰਾਈਸ ਕਰਨਾ ਪੈਂਦਾ ਤਾਂ ਕਿ ਤੁਹਾਨੂੰ ਬਾਹਰ ਆ ਕੇ ਇੰਗੇਜਮੈਂਟ ਦੇ ਲਿਸਟਿੰਗ ਨਾਲ ਕੈਂਪੇਨ ਨੂੰ ਇੰਗੇਜਮੈਂਟ ਮਿਲਦੀ ਹੁਣ ਤੁਹਾਨੂੰ ਐਗਜ਼ਾਮਪਲ ਦਿੰਦਾ ਸੀ ਇੱਕ ਪ੍ਰੋਪਰਟੀ ਲਿਸਟ ਕੀਤੀ ਸੀ ਮਿਡ 700-750 ਰੇਂਜ ਪਹਿਲਾ ਵੀਕਐਂਡ ਸੈਟਰਡੇ ਸੰਡੇ 6 ਗਰੁੱਪ ਆਏ ਸਾਨੂੰ ਲੱਗਿਆ 6 ਗਰੁੱਪ ਇਜ਼ ਨਾਟ ਅ ਗੁੱਡ ਰਿਸਪੌਂਸ ਫਰੋਮ ਦਾ ਮਾਰਕੀਟ ਅਸੀਂ ਫਿਰ ਸਾਰਿਆਂ ਨੂੰ ਕੰਟੈਕਟ ਕੀਤਾ ਜਿਹੜੇ ਇਨਕੁਆਇਰੀ ਸੀਗੀ ਇਨਕੁਆਇਰੀ ਬਹੁਤ ਸੀ ਲੇਕਿਨ 6 ਗਰੁੱਪ ਆਏ ਓਵਰ 2 ਡੇਜ਼ ਉੱਥੋਂ ਸਾਨੂੰ ਬਾਇਰਸ ਨੂੰ ਹੋਰ ਫੀਡਬੈਕ ਲੈ ਕੇ ਪਤਾ ਲੱਗਿਆ ਕਿ ਇਹ ਉਹਨਾਂ ਕੋਲ 7 ਲੋ 7 'ਚ ਕਾਫੀ ਗਰੁੱਪਸ ਕੋਲ ਪ੍ਰੀ ਅਪਰੂਵਲ ਤਿਆਰ ਹੈ ਲੇਕਿਨ ਉਹਨਾਂ ਨੂੰ ਲੱਗਦਾ ਕਿ 7.5 'ਚ ਲਿਸਟ ਹੋਇਆ ਅਤੇ ਉਹ 8 ਲੱਖ 'ਚ ਜ਼ਰੂਰ ਵਿਕੇਗਾ ਹਾਂ ਸੋ ਜਿਹੜੇ ਅੰਡਰ ਸੀਗੇ ਥੋੜ੍ਹੇ ਉਹ ਨਹੀਂ ਆਏ ਸੈਲਰ ਨਾਲ ਗੱਲ ਕੀਤੀ ਕਿ ਤੁਹਾਡਾ ਐਡਜਸਟਮੈਂਟ ਕੀਤੇ ਥੋੜ੍ਹੀ ਕਿ ਐਡਜਸਟ ਕਰ ਲਈ ਫਰੋਮ 720 ਕਿ ਥੋੜ੍ਹਾ ਐਕਟੀਵਿਟੀ ਆਏ 6 ਗਰੁੱਪ 'ਚ ਇੱਕ ਇੰਟਰਸਟਿਡ ਸੀ ਲੇਕਿਨ ਉਹਨਾਂ ਦਾ ਫਾਈਨੈਂਸ ਤਿਆਰ ਨਹੀਂ ਸੀ ਫਿਰ ਨੈਕਸਟ ਵੀਕਐਂਡ ਅਸੀਂ ਸੈਟਰਡੇ ਸੰਡੇ ਕੀਤਾ 25 ਗਰੁੱਪਸ ਕੇਮ ਥਰੂ ਓਵਰ 2 ਡੇਜ਼ ਪਹਿਲਾ ਆਫਰ ਕਿੱਥੇ ਆਇਆ 6.5 ਟੂ ਲੋ ਨੈਕਸਟ ਆਫਰ 7 ਲੱਖ ਥਰਡ ਆਫਰ 720 ਫੋਰਥ ਆਫਰ 745 ਆਇਆ ਪੰਜਵਾਂ ਆਫਰ ਅਸੀਂ ਨੈਗੋਸ਼ੀਏਟ ਕੀਤਾ ਅੰਡਰ ਮਲਟੀਪਲ ਆਫਰ 8 ਲੱਖ ਤੇ ਹੁਣ 8 ਲੱਖ 'ਚ ਅਨਕੰਡੀਸ਼ਨਲ ਹੋ ਗਿਆ ਅੱਜ ਓਕੇ ਇਟਸ ਵਨ ਆਫ ਦ ਡੀਲਸ ਦੈਟ ਵੈਂਟ ਪਹਿਲਾਂ 7.5 ਦਾ ਨਹੀਂ ਵਿਕਿਆ ਉਹ ਪ੍ਰਾਈਸ ਜਿਹੜੇ ਜਿਸ ਕਰਕੇ 8 ਲੱਖ ਦਾ ਚਲੇ ਗਿਆ ਹਾਂ ਕਿਉਂਕਿ ਐਕਟੀਵਿਟੀ ਨਾਲ ਆਫਿਸ ਨਾਲ ਉਹਨਾਂ ਨੂੰ ਵੀ ਥੋੜ੍ਹੀ ਐਨਰਜੀ ਮਿਲੀ ਕੈਂਪੇਨ 'ਚ ਉਹਨਾਂ ਨੂੰ ਪਤਾ ਲੱਗਿਆ ਤੇ ਪ੍ਰੋਪਰਟੀਜ਼ ਇੰਟਰਸਟ ਹੈ ਪਹਿਲੇ ਜਿਹੜੇ ਆਏ ਉਹ ਕਹਿੰਦੇ ਸੀ ਕਿ ਉਹ ਸਾਨੂੰ ਆ ਨਹੀਂ ਪਸੰਦ ਬਹੁਤ ਪੈਸੇ ਮੰਗ ਰਹੇ ਹੁਣ ਉਹ ਗਰੁੱਪਸ ਹੋ ਗਏ ਜ਼ਿਆਦਾ ਬਾਹਰ ਵੀ ਜ਼ਿਆਦਾ ਹੋ ਗਏ ਉਹਦੇ ਨਾਲ ਐਕਟੀਵਿਟੀ ਸ਼ੁਰੂ ਹੋ ਗਈ ਸੋ ਸੈਲਰਸ ਨੂੰ ਕਹਿੰਦਾ ਥੋੜ੍ਹਾ ਪੇਸ਼ੈਂਟ ਰਹੋ ਥੋੜ੍ਹਾ ਐਡਜਸਟਮੈਂਟ 'ਚ ਬਿਲੀਵ ਕਰੋ
ਕਿ ਟਾਈਮ ਸਿਰ ਤੁਹਾਨੂੰ ਐਕਟੀਵਿਟੀ ਬਹੁਤ ਹੁੰਦੀ ਹੈ ਇੰਪੋਰਟੈਂਟ ਨਹੀਂ ਜੇ ਗਰੁੱਪਸ ਤੁਹਾਡੇ ਘੱਟ ਹੈਗੇ ਹੋਮ ਓਪਨ 'ਚ ਤੇ ਕੁਝ ਫੰਡਾਮੈਂਟਲੀ ਰੋਂਗ ਹੋ ਸਕਦਾ ਪ੍ਰੈਜੈਂਟੇਸ਼ਨ 'ਚ ਪ੍ਰੋਮੋਸ਼ਨ 'ਚ ਜਾਂ ਪ੍ਰਾਈਸਿੰਗ 'ਚ ਜੀ ਓਕੇ ਸੋ ਵੀ ਹੈਵ ਟੂ ਸੀ ਦੋਜ਼ ਥਿੰਗਸ ਸੋ ਅਸੀਂ ਉਹ ਕਾਫੀਆਂ ਚੀਜ਼ਾਂ ਸੋਚਦੇ ਰਹਿੰਦੇ ਕਿ ਇਹਨੂੰ ਐਡਜਸਟ ਕਿੰਝ ਕਰੀਏ ਸੋ ਦੈਟ ਐਕਟੀਵਿਟੀ ਤਿਆਰ ਰਹੇ ਡੇਜ਼ ਔਨ ਮਾਰਕੀਟ ਤੁਹਾਨੂੰ ਪਤਾ 10 ਦਿਨ ਹੈ ਹੁਣ 2017-18 'ਚ 72 to 90 days 'ਚ ਰੇਂਜ ਹੁੰਦਾ ਸੀ ਫਲਕਚੁਏਟ ਮਤਲਬ 2.5 to 3 months ਇੱਕ ਮਕਾਨ ਵੇਚਣ ਨੂੰ ਲੱਗਦੇ ਸੀ 100% ਸੋ ਤੁਸੀਂ ਉੱਥੇ 2.5 months ਬੈਠੇ ਕਦੀ ਕਦੀ ਅਸੀਂ ਵੀਕਐਂਡ ਖੋਲ੍ਹਣਾ ਅਤੇ ਕਈ ਸੈਲਰ ਸਾਨੂੰ ਸੈਟਰਡੇ ਸੰਡੇ ਵੀ ਕਰਨ ਦਿੰਦੇ ਸੀ ਕਿ ਕਿਤੇ ਅਸੀਂ ਮਿਸ ਨਾ ਕਰੀਏ ਕਿਸੇ ਨੂੰ ਅਤੇ ਕਮਿਊਨੀਕੇਟ ਕਰਨਾ ਪੈਂਦਾ ਸੀ ਕਦੀ ਕਿ ਕਿਸੇ ਨੇ ਸਾਨੂੰ ਪ੍ਰੋਮਿਸ ਕੀਤਾ ਕੋਈ ਆਇਆ ਨਹੀਂ ਅੱਜ ਲੇਕਿਨ ਕੱਲ੍ਹ ਵੇ ਹੋਪਫੁਲ ਕਿ ਕੱਲ੍ਹ ਕੋਈ ਆਏਗਾ ਅਤੇ ਸੰਡੇ 'ਚ ਮੇ ਵੀ 1-2 ਗਰੁੱਪ ਆਉਂਦੇ ਸੀ ਸਾਨੂੰ ਜੇ 5-6 ਗਰੁੱਪ 7 ਗਰੁੱਪ ਆ ਜਾਂਦੇ ਸੈਲਰ ਨੂੰ ਫੋਨ ਕਰਕੇ ਕਹਿੰਦਾ ਸੀ ਵੀ ਵੈਰੀ ਬਿਜ਼ੀ ਹੋਮ ਓਪਨ ਟੂਡੇ we had 7 groups ਹੁਣ ਅਸੀਂ ਕਹਿੰਦੇ 7 ਗਰੁੱਪ ਆਏ ਸੈਲਰ ਕਹਿੰਦਾ ਕੀ ਹੋਇਆ ਕੋਈ ਕੁਝ ਪ੍ਰੋਬਲਮ ਹੈ ਮੇਰੀ ਪ੍ਰੋਪਰਟੀ 'ਚ ਕਿਸੇ ਨੂੰ ਪਸੰਦ ਨਹੀਂ ਆਇਆ ਉਹ ਰਿਲੇਟਿਵ ਹੈ ਕਿ ਡਿਮਾਂਡ ਬਾਇਰ ਜ਼ਿਆਦਾ ਸੀ ਬਾਇਰ ਦੀ ਵੀ ਗੱਲ ਨਹੀਂ ਹੈ ਆਪਸ਼ਨਸ ਜ਼ਿਆਦਾ ਸੀ ਸਟਾਕ ਔਨ ਮਾਰਕੀਟ ਡਿਊਰਿੰਗ ਦੈਟ ਟਾਈਮ 18,000 ਹੋਮਸ ਤੇ ਹੁਣ ਕਿੰਨੇ ਆ 4,005 ਲਾਸਟ ਵੀਕ 4 ਵੀਕ ਪਹਿਲੇ 3,200 ਸੀਗੇ ਮਕਾਨ ਹੁਣ ਜਿਹੜੇ ਐਕਸਟਰਾ 800 ਪ੍ਰੋਪਰਟੀ ਆਈਆਂ ਮਾਰਕੀਟ 'ਚ ਦੈਟਸ ਬਿਕੋਜ਼ ਆਫ ਦ ਸਪਰਿੰਗ ਸੀਜ਼ਨ ਅਤੇ ਹੁਣ ਮੈਨੂੰ ਇਹਦੇ ਵਿੱਚ ਚਲੋ ਮੈਂ ਤੁਹਾਡਾ ਇੱਕ ਇਹ ਚੀਜ਼ ਕੱਟ ਰਿਹਾ ਵਾਂ ਸਪੋਜ਼ ਮਾਰਕੀਟ 'ਚ ਸਟਾਕ ਆ ਜਾਂਦਾ ਸਪੋਜ਼ ਬਹੁਤ ਲੋਕ ਵੇਟ ਕਰ ਰਹੇ ਆ ਮਕਾਨ ਬਿਲਡ ਹੋਣੇ ਅਗਲੇ 6 ਮਹੀਨੇ ਦੇ ਵਿੱਚ ਲੱਛੇ ਸਮਹਾਓ 2 3 4 5 ਹਜ਼ਾਰ ਮਕਾਨ ਬਿਲਡ ਹੋ ਜਾਂਦਾ ਕੀ ਵੈਸਟਰਨ ਆਸਟ੍ਰੇਲੀਆ 'ਚ ਪ੍ਰੋਪਰਟੀ ਦੇ ਪ੍ਰਾਈਸਿਸ ਥੱਲੇ ਆਉਣਗੇ ਫਿਰ ਓਕੇ 5,000 ਮਕਾਨ ਕਿੰਨੇ ਟਾਈਮ 'ਚ ਆਉਂਦੇ ਉਹੀ ਤੋਂ ਪੁੱਛ ਰਹੇ ਆ ਤੁਸੀਂ ਐਕਸਟਰਾ 5,000 ਸਾਲ 'ਚ ਐਕਸਟਰਾ 5,000 ਸਾਲ 'ਚ ਆ ਸਕਦੇ ਆ ਮਤਲਬ ਜੇ ਵੀਕਲੀ ਐਂ ਕਹਿ ਦਈਏ ਵੀ ਚਲੋ 4,000 ਲਿਸਟਿੰਗਸ ਮਤਲਬ ਜੇ ਸਮਹਾਓ 400 ਥੋੜ੍ਹੀ ਕਰਕੇ ਲਿਸਟਿੰਗ ਆਈ ਜਾਣ ਕਿਉਂਕਿ ਹੁਣ ਜਿਵੇਂ ਮੈਂ ਇਸ ਏਰੀਆ ਮੈਂ ਇੱਥੇ ਵਲਾੜ 'ਚ ਦੇਖਿਆ ਲਾਈਕ ਪੰਜਾਬ ਜਿਹੜੇ ਪਿਛਲੇ ਵੀਕ ਦੇ ਹੋਮ ਓਪਨ ਸੀਗੇ ਉਹਦੇ ਵਿੱਚ ਸਿਰਫ ਜਿਹੜੇ ਉਹ ਤੋਂ ਪਿਛਲੇ ਵੀਕ ਦੇ ਹੋਮ ਓਪਨ ਸੀਗੇ ਉਹਦੇ ਵਿੱਚ 1-2 ਮਕਾਨ ਵਿਕੇ ਨੇ 7-8 ਮਕਾਨ ਸੇਲ 'ਤੇ ਸੀਗੇ 3-4 ਮਕਾਨ ਹੋਰ ਆ ਗਏ ਅਤੇ ਫਿਰ ਉਹ 'ਚੋਂ ਜਿਹੜੇ ਵਿਕੇ ਨੇ ਫਿਰ 2 ਵਿਕੇ ਨੇ ਉਹ ਸਾਰੇ ਮਕਾਨ ਰੋਲ ਹੋ ਕੇ ਹੁਣ ਵਾਪਸ ਦੁਬਾਰਾ ਮਾਰਕੀਟ 'ਤੇ ਆ ਰਹੇ ਆ ਹੁਣ ਅਗਲੇ ਵੀਕ ਮੈਂ 2-3 ਪ੍ਰੋਪਰਟੀਆਂ ਹੋਰ ਲਾਂਚ ਕਰਨੀਆਂ ਨੇ ਮਾਰਕੀਟ ਦੇ ਉੱਤੇ ਹਾਂਜੀ ਅਤੇ ਮੇਰੀ ਕੋਸ਼ਿਸ਼ ਹੁੰਦੀ ਆ ਮੈਂ ਪ੍ਰਾਈਸ ਐਡਜਸਟ ਕਰਵਾ ਕੇ ਮੈਂ 1-2 ਡੀਲਾਂ ਕਲੋਜ਼ ਕੀਤੀਆਂ ਨੇ ਉਹ 'ਚ ਇੱਦਾਂ ਵੀ ਹੁੰਦਾ ਵੀ ਸੈਲਰ ਦੀ ਐਕਸਪੈਕਟੇਸ਼ਨ ਹੀ ਵਾਸ ਥਿੰਕਿੰਗ ਅਰਾਊਂਡ 685 690 ਮਾਰਕ ਅਤੇ ਸਾਡੇ ਕੋਲ ਪ੍ਰੀ ਅਪਰੂਵਲ ਤਿਆਰ ਸੀਗੀ ਅਤੇ ਮੈਨੂੰ ਉਸ ਟਾਈਮ ਇੰਨਾ ਪਤਾ ਲੱਗ ਗਿਆ ਸੀ ਦੇਰ ਇਜ਼ ਅਨਦਰ ਪ੍ਰੋਪਰਟੀ ਕਮਿੰਗ ਔਨ ਅ ਸੇਮ ਸਟਰੀਟ ਅਤੇ ਮੈਂ ਉਹਨੂੰ ਕਿਹਾ ਵੀ ਆਪਾਂ ਮਕਾਨ ਵੇਚ ਦਿੰਦੇ ਹਾਂ ਵੀ ਸੋਲਡ ਇਟ ਫॉर 682 ਦਾ ਵੇਚਿਆ ਅਸੀਂ ਅਨਦਰ ਪ੍ਰੋਪਰਟੀ ਕੇਮ ਔਨ ਉਹ 6.5 ਵੀ ਸਟਰਗਲ ਕਰ ਰਹੇ ਉਹਨਾਂ ਨੂੰ ਨਹੀਂ ਮਿਲ ਰਿਹਾ ਅਤੇ ਜੇ 2 ਪ੍ਰੋਪਰਟੀਆਂ ਕਲੈਸ਼ ਕਰਦੀਆਂ ਅਤੇ ਉਹ 1.5-2 ਮਹੀਨੇ ਮਾਰਕੀਟ 'ਤੇ ਰਹਿ ਜਾਂਦੇ ਅਤੇ ਫਿਰ ਉਹਨੂੰ ਇੰਟਰਸਟ ਵੀ ਦੇਣਾ ਪੈਣਾ ਸੀ ਉਹਨੂੰ ਮੌਰਟਗੇਜ ਭਰਨੀ ਪੈਣੀ ਸੀ ਐਟ ਦਾ ਐਂਡ ਆਫ ਦਾ ਡੇ ਜੇ ਅਸੀਂ ਸੇਮ ਪ੍ਰਾਈਸ 'ਤੇ ਵੇਚਣਾ ਸੀਗਾ ਉਹਨੂੰ ਵੀ ਮੌਰਟਗੇਜ ਦਾ ਨੁਕਸਾਨ ਹੋ ਜਾਣਾ ਸੀ ਅਤੇ ਕੀ ਜੇ ਪ੍ਰੋਪਰਟੀਆਂ ਰੋਲ ਬੈਕ ਮਾਰਕੀਟ 'ਤੇ ਹੋ ਰਹੀਆਂ ਨਫਰੀਦ ਜਿਹੜੀ ਸਾਡੀ ਡਿਮਾਂਡ ਹੈ ਨਹੀਂ ਪ੍ਰੋਪਰਟੀ ਦੀ ਕਾਫੀ ਹਾਈ ਹੈ ਓਕੇ ਸੋ ਥੋੜ੍ਹਾ ਜਿਹੜਾ ਟਾਈਮ ਹੁੰਦਾ ਵਿੰਟਰ ਦਾ ਥੋੜ੍ਹਾ ਸਟਾਕ ਆ ਜਾਂਦਾ ਇਨ ਪ੍ਰੈਪਰੇਸ਼ਨ ਫॉर ਦ ਸਪਰਿੰਗ ਅਤੇ ਕਦੀ ਸੇਮ ਸਟਰੀਟ ਵਿੱਚ ਇੱਕ ਏਜੰਟ ਆ ਕੇ 50,000 ਜ਼ਿਆਦਾ ਵੇਚ ਦਿੰਦਾ ਦੂਜਾ ਨਹੀਂ ਵੇਚਦਾ ਈਵਨ ਇਨ ਦ ਪਰਫੈਕਟ ਕੰਡੀਸ਼ਨਸ ਆ ਤਾਂ ਅਸੀਂ ਪਹਿਲੇ ਵੀ ਦੇਖਿਆ ਕਦੀ ਅਸੀਂ ਦੇਖਿਆ ਕਿ ਅਸੀਂ 1 ਲੱਖ ਜ਼ਿਆਦਾ ਵੇਚਿਆ ਦੂਜੇ ਨੇ 1 ਲੱਖ ਘੱਟ 'ਚ ਵੇਚਤਾ 70,000 'ਚ ਘੱਟ ਵੇਚਤਾ ਰੀਸੈਂਟ ਐਗਜ਼ਾਮਪਲ ਜਿਸ ਸੋ ਉਹ ਗੱਲਾਂ ਡਿਪੈਂਡੈਂਟ ਔਨ ਦੀ ਏਜੰਟ ਹੁਣ ਪ੍ਰਾਈਸਿੰਗ ਇੰਪੋਰਟੈਂਟ ਹੋਣੀ ਚਾਹੀਦੀ ਹੁਣ ਤੁਸੀਂ ਇੱਕ ਬਹੁਤ ਅੱਛੀ ਕੁਐਸਚਨ ਪੁੱਛੀ ਵੈਰੀ ਗੁੱਡ ਕੁਐਸਚਨ ਅਰਾਊਂਡ ਸਟਾਕ ਕਿ ਮੈਜਿਕਲੀ 5,000 ਹੋਰ ਮਕਾਨ ਆ ਜਾਂਦੇ ਕੀ ਹੋਏਗਾ ਮਾਰਕੀਟ 'ਚ ਤੁਹਾਨੂੰ ਪਤਾ ਕਿ ਸਾਡੀ ਪਾਪੂਲੇਸ਼ਨ ਮਤਲਬ ਆਲਮੋਸਟ 1 ਲੱਖ ਜ਼ਿਆਦਾ ਬੰਦੇ ਇੰਕਰੀਜ਼ ਹੋਈ ਹੈ ਇਨ ਦ ਲਾਸਟ 12 months ਓਕੇ WH ਓਕੇ ਮਤਲਬ ਸਾਡੇ ਪਾਪੂਲੇਸ਼ਨ ਇੰਕਰੀਜ਼ ਹੋਈ ਹੈ ਉਨੀ ਸਟੈਟਸ ਨਿਕਲੇ ਕਿ 10% of all the Australia's population increase has come to WA ਕਿਉਂਕਿ ਆਸਟ੍ਰੇਲੀਆ ਵਾਈਡ
migration ਕਾਫੀ numbers ਆਏ almost 500,000 people have come from overseas and WA has increased significantly from interstate and overseas migration ਹੁਣ ਉਹਨਾਂ ਨੂੰ ਵੀ ਮਕਾਨ ਚਾਹੀਦੇ ਹੈ ਕਿੱਥੋਂ ਆਣੇ ਮਕਾਨ ਹੁਣ ਤੁਸੀਂ ਕਹਤਾ 5,000 ਹੋਰ ਮਕਾਨ ਆ ਗਏ ਲੇਕਿਨ ਕਿੱਥੋਂ ਆਣੇ ਬਿਲਡਿੰਗ ਇੰਡਸਟਰੀ ਤੋਂ ਨਹੀਂ ਡੈਫੀਨਿਟਲੀ ਹੁਣ ਸਾਡੀ ਕਰੰਟ ਕੈਪੈਸਿਟੀ ਬਿਲਡਿੰਗ ਦੀ ਕਿੰਨੀ ਹੈ ਸਾਲ ਦੀ 15,000 ਹੋਮਸ ਕਰੰਟ ਕੈਪੈਸਿਟੀ ਵੱਧ ਤੋਂ ਵੱਧ 15,000 ਹੀ ਬਣ ਸਕਦੇ ਹੁਣ 15-16 ਚ ਬਣ ਰਹੇ ਓਕੇ ਰੀਸੈਂਟ ਹਿਸਟਰੀ ਚ 10-15 ਸਾਲ ਲੈ ਲਓ WA has only managed to hit 1 year or 2 years at close to the 20,000 range. ਅੱਛਾ 20,000 ਤੋਂ ਜ਼ਿਆਦਾ ਮਕਾਨ ਬਣ ਹੀ ਨਹੀਂ ਸਕਦੇ ਹਾਂ ਬਣੇ ਹੀ ਨਹੀਂ ਹਿਸਟਰੀ ਬਣੇ ਹੀ ਨਹੀਂ ਕਦੇ ਜਦੋਂ ਬਿਲਡਰ ਵੀ ਜ਼ਿਆਦਾ ਸੀਗੇ ਉੱਥੇ ਵੀ ਬਿਲਡਰ ਜ਼ਿਆਦਾ ਸੀਗੇ ਸਪਲਾਈ ਆਫ ਬਿਲਡਰਸ ਅੱਛਾ ਸੀ ਵਰਕਰਸ ਵੀ ਆ ਰਹੇ ਸੀ ਓਵਰਸੀਜ਼ ਤੋਂ ਆਇਰਲੈਂਡ ਤੋਂ ਦੂਜੇ ਕੰਟਰੀ ਤੋਂ ਕੰਮ ਕਰਨ ਨੂੰ ਅਤੇ ਸਾਡੀ ਕਰੰਟ ਡਿਮਾਂਡ ਕੀ ਹੈ ਬ੍ਰੈਂਡ ਨਿਊ ਮਕਾਨਾਂ ਦੀ 30,000 ਮਤਲਬ ਅੱਧੇ ਮਕਾਨ ਬਣ ਰਹੇ ਹੁਣ ਤੁਸੀਂ ਲੈ ਲਓ ਕਿ ਜੇ ਫੋਰ ਐਗਜ਼ਾਮਪਲ ਮਾਈਨਿੰਗ ਇੰਡਸਟਰੀ ਥੋੜ੍ਹੀ ਸਲੋ ਹੋ ਗਈ ਉਹ 15,000 ਮਕਾਨ ਜਿਹੜੇ ਸੀ ਲਾਸਟ ਈਅਰ ਬਣਾਉਣੇ ਸੀ ਆਈ ਵੀ ਨਹੀਂ ਬਣੇ ਉਹ 30,000 ਮਕਾਨ ਹਲੇ ਬਣਨੇ ਉਹ ਡਿਮਾਂਡ ਹਲੇ pent up demand is still there so ਉਹ ਹਲੇ ਡਿਮਾਂਡ 3-5 ਸਾਲ ਇਸ਼ੂ ਹੈ ਸਾਨੂੰ ਕਿ ਸੇ ਪਾਪੂਲੇਸ਼ਨ ਨਾ ਇਨਕਰੀਜ਼ ਹੋਏ ਹੋਰ ਹਲੇ ਉਹ ਮਕਾਨ ਵੀ ਬਣਾਉਣੇ ਅਸੀਂ ਉਹ ਸਪਲਾਈ ਆਉਣੀ ਹੈ ਹੁਣ ਕਰੰਟਲੀ ਸਾਡਾ ਇਸ਼ੂ ਆਈ ਹੈ ਬਿਲਡਰ ਹੈ ਨਹੀਂ ਜ਼ਿਆਦਾ ਬਿਲਡਿੰਗ ਇੰਡਸਟਰੀ ਇਜ਼ ਇਨ ਅ ਵੈਰੀ ਗੁੱਡ ਪਲੇਸ ਨਾਓ ਪ੍ਰੋਮੋਸ਼ਨ ਉਹਨਾਂ ਦੀਆਂ ਕਰਨੀਆਂ ਚਾਹੀਦੀਆਂ ਕਿ ਜਾ ਕੇ ਮਕਾਨ ਬਿਲਡ ਕਰੋ ਕਿਉਂਕਿ ਸਪਲਾਈ ਇਜ਼ ਨੀਡਡ ਲੋ ਸਪਲਾਈ 'ਚ ਵੀ ਸਾਡੇ ਵਾਸਤੇ ਅੱਛਾ ਨਹੀਂ ਹੈ ਕਿਉਂਕਿ ਹਾਊਸਿੰਗ ਕ੍ਰਾਈਸਿਸ ਹੁੰਦੀ ਹੈ ਸੋਸ਼ਲ ਇਸ਼ੂਜ਼ ਹੈਗੇ ਦਿਸ ਅਦਰ ਕੰਪਲੀਕੇਸ਼ਨਸ ਐਜ਼ ਵੈਲ ਸੋ ਮੈਂ ਸਾਰਿਆਂ ਨੂੰ ਇਨਕਰੇਜ ਕਰ ਜਾ ਕੇ ਮਕਾਨ ਬਿਲਡ ਕਰੋ ਐਡ ਸਪਲਾਈ ਟੂ ਦ ਮਾਰਕੀਟ ਕਿਉਂਕਿ ਸਾਡਾ ਜਿਹੜਾ ਲੋਕਲ ਡਿਮਾਂਡ ਹੈ ਉਹ ਕਾਫੀ ਸਟਰੋਂਗ ਹੈ ਅਤੇ ਜੇ ਖੁਦ ਵਾਸਤੇ ਮਕਾਨ ਬਿਲਡ ਕਰਨਾ ਜਾ ਕੇ ਕਰੋ adding supply to the market is very important. Demand hai to demand rahegi kyunki we can't keep up with the current demand for supply. Supply magically nahi aandi kisi nu jaake makan build karke add karna penda supply. Ek makan build karo or average 2.5 people will move in there. Je 10,000 bande aaye 1 lakh banda aaye extra saal da ਉਹਨਾਂ ਨੂੰ ਵੀ ਤੁਸੀਂ ਲੈ ਲਓ 2.5 ਹਾਊਸਿਸ ਪਰ ਹੋਲ ਜਾਂ 3 ਬੰਦੇ 30,000 ਮਕਾਨ ਉਹਨਾਂ ਵਾਸਤੇ ਵੀ ਚਾਹੀਦੇ ਸੋ ਵੀ ਹੈਵ ਅ ਪ੍ਰੋਬਲਮ ਸਪਲਾਈ ਹਲੇ ਵੀ ਪ੍ਰੋਬਲਮ ਹੈ ਰਹੇਗੀ ਅਤੇ ਇਹਦਾ ਇੱਕ ਹੋਰ ਚੀਜ਼ ਜਿਹੜੀ ਇਹਦੇ ਨਾਲ ਬਿਲਕੁਲ ਜੁੜਦੀ ਆ ਅਤੇ ਤੁਹਾਡੇ ਕੋਲ ਜ਼ਿਆਦਾ ਕਲੈਰਿਟੀ ਹੋਊਗੀ ਜਿਹੜੇ ਡਿਵੈਲਪਰ ਨੇ ਜਿਹੜੇ ਜ਼ਮੀਨ ਡਿਵੈਲਪ ਕਰ ਰਹੇ ਆ ਹੁਣ ਜਿਹੜੇ ਜ਼ਮੀਨ ਦੇ ਇੰਨੇ ਪ੍ਰਾਈਸਿਸ ਕਦੇ ਨਹੀਂ ਹੋਏ ਹੁਣ ਸਪੋਜ਼ ਆਪਾਂ ਇੱਥੇ ਵਲਾੜ 'ਚ ਬੈਠੇ ਹਾਂ ਅਤੇ ਆਪਾਂ ਨੂੰ ਵਧੀਆ ਮਕਾਨ ਮਤਲਬ ਜਿਹੜਾ ਵੈਲ ਬਿਲਡ ਮਕਾਨ ਜਿੱਦਾਂ 300 ਸਕੁਅਰ ਮੀਟਰ ਦੇ ਆਸ-ਪਾਸ ਬਿਲਡ ਏਰੀਆ 450-500 ਸਕੁਅਰ ਮੀਟਰ ਬਲੋਕ 'ਤੇ ਤੁਹਾਨੂੰ 7-7.5 'ਤੇ ਮਿਲ ਜੂਗਾ ਲੈਟਸ ਸੇ 725 'ਚ ਮਿਲ ਜੂਗਾ 725 'ਚ ਮਿਲ ਜੂਗਾ ਪਰ ਜੇ 450 ਜ਼ਮੀਨ ਅੱਜ ਤੁਸੀਂ ਬਾਏ ਕਰਨੀ ਆ ਯੂ ਵਿਲ ਬੀ ਲੁਕਿੰਗ ਅਰਾਊਂਡ 370-380 ਮਾਰਕਸ ਅਤੇ ਲੈਂਡ ਦਾ ਪ੍ਰਾਈਸ ਤਾਂ ਇੰਨਾ ਵੱਧ ਗਿਆ ਜਿਹੜੇ ਐਸਟੈਬਲਿਸ਼ ਹਾਊਸਿਸ ਨੇ ਉਹਦੀ ਲੈਂਡ ਮੈਟਰ ਕਿਉਂ ਨਹੀਂ ਕਰ ਰਹੀ ਜਿਹੜੀ ਬ੍ਰੈਂਡ ਨਿਊ ਲੈਂਡ ਉਹ ਜੇ $900 ਦੇ ਹਿਸਾਬ ਨਾਲ ਸਿਰਫ ਬ੍ਰੈਂਡ ਨਿਊ ਲੈਂਡ ਹੀ ਵਿਕ ਰਹੀ ਆ ਅਤੇ 3,70,000 ਦਾ ਤਾਂ ਐਸਟੈਬਲਿਸ਼ ਪ੍ਰੋਪਰਟੀ ਹੋਣੀ ਚਾਹੀਦੀ ਸੀ ਫਿਰ ਕਾਸਟ ਆਫ ਰੀਬਿਲਡ ਪਾ ਕੇ ਉਹਦਾ ਪ੍ਰਾਈਸ ਕਿਉਂ ਨਹੀਂ ਵਧਿਆ ਐਸਟੈਬਲਿਸ਼ ਦਾ ਨਹੀਂ ਐਸਟੈਬਲਿਸ਼ ਪ੍ਰਾਈਸਿਸ ਨਹੀਂ ਵੱਧ ਰਹੇ ਪਰ ਡਿਵੈਲਪਰ ਲੈਂਡ ਦੇ ਪੈਸੇ ਬਹੁਤ ਮੰਗ ਰਹੇ ਆ ਦੇਖੋ ਲੈਂਡ ਵੀ ਵੱਧ ਗਿਆ ਸਕੁਅਰ ਮੀਟਰ ਰੇਟ 6 ਮਹੀਨੇ 'ਚ almost 20-30% ਲੈਂਡ ਰੇਟਸ ਹੈਵ ਗੋਨ ਲੈਂਡ ਵੱਧ ਟਾਕਿੰਗ ਅਬਾਊਟ ਜੇ ਇੱਥੇ ਵਲਾੜ ਦੀ ਗੱਲ ਕਰੀਏ ਅਤੇ ਇੱਥੋਂ ਮੇਰੇ ਬੈਕ ਸੀਟ 'ਤੇ ਪ੍ਰੋਪਰਟੀ ਲੈਂਡ ਜਸਟ ਸੋਲਡ ਇਟ 450 ਸਕੁਅਰ ਮੀਟਰ ਲੈਂਡ ਸੋਲਡ ਇਟ ਫॉर 375 3,75,000 ਦਾ ਸਿਰਫ ਲੈਂਡ ਹੀ ਵਿਕੀ ਆ ਉਹਦੇ ਉੱਤੇ ਇਸ ਬਿਲਡਿੰਗ ਆਈ ਥਿੰਕ ਬਿਗਰ ਹਾਊਸਿਸ ਤਾਂ ਕਾਸਟ ਆਫ ਰੀਕਨਸਟਰਕਸ਼ਨ ਲੈਂਡ ਪਲੱਸ ਬਿਲਡ ਉਹ ਇੰਟਰਸਟ ਵਗੈਰਾ ਸਾਰਾ ਕੁਝ ਸਾਈਡ 'ਤੇ ਕੱਢ ਦਿਓ $8 ਲੱਖ ਕਾਸਟ ਹੈ ਉਹਦੀ ਹੁਣ ਜੇ 450 'ਚ ਮਕਾਨ ਤੁਹਾਨੂੰ 450 ਸਕੁਅਰ ਮੀਟਰ 'ਚ ਮਕਾਨ ਮਿਲਦਾ 4x2 ਸਿਮਿਲਰ ਸਾਈਜ਼ ਦਾ 7 ਲੱਖ 'ਚ ਤੁਸੀਂ ਕਿਉਂ ਨਹੀਂ ਲਏ
ਨੋ ਡਾਊਟ ਗੁੱਡ ਵੈਲਿਊ ਫॉर ਮਨੀ ਹੈ ਗੁੱਡ ਵੈਲਿਊ। ਹਾਂ, ਸੋ ਜਿਹੜਾ ਉਹ ਰਿਪਲੇਸਮੈਂਟ ਵੈਲਿਊ ਹੁੰਦੀ ਹੈ ਉਹ ਬਹੁਤ ਇੰਪੋਰਟੈਂਟ ਹੁੰਦੀ ਹੈ। ਉਹ ਉਹਦੇ ਨਾਲ ਹਿਸਾਬ ਜ਼ਰੂਰ ਕਰਨਾ ਹੈ ਕਿ ਜੇ ਮੈਂ ਜਾ ਕੇ ਬਲੋਕ ਲੈਂਦਾ, ਮਕਾਨ ਬਿਲਡ ਕਰਦਾ, ਉਹਦਾ ਇੰਟਰਸਟ, loss of rent, the cost of building, external cost ਜਿਹੜੇ ਟਾਈਮ, ਹੁੰਦੇ, ਐਨਰਜੀ, ਐਫਰਟ, ਹਾਂ ਸਾਰਾ ਕੁਝ ਪਾ ਕੇ ਉਹ ਤਾਂ 8.5 'ਚ ਆ ਜਾਂਦਾ ਹੈ। ਹੁਣ ਤੁਹਾਨੂੰ 7 ਲੱਖ 'ਚ ਸੈਕਿੰਡ ਹੈਂਡ ਮਿਲ ਰਿਹਾ, 8.5 'ਚ ਨਵਾਂ ਮਿਲ ਰਿਹਾ। ਤੇ ਐ ਨਹੀਂ ਕਿ ਬਿਲਡਰ ਤਿਆਰ ਹੈ ਮਕਾਨ ਬਿਲਡ ਕਰਨ, ਉਹਨਾਂ ਨੂੰ ਵੀ ਦੇਖਣਾ ਹੈ ਕਿ ਯੂ ਦ ਰਾਈਟ ਕਸਟਮਰ ਫॉर them। ਟਾਈਮ ਚੇਂਜ ਹੋ ਗਏ ਡੈਫੀਨਿਟਲੀ। ਉਹ ਨਹੀਂ ਦਿਨ ਗਏ ਜਦੋਂ ਬਿਲਡਰ ਤੁਹਾਨੂੰ ਮਿੰਨਤਾਂ ਕਰਦਾ ਸੀ ਕਿ ਭਾਜੀ ਮਕਾਨ ਸਾਡੇ ਨਾਲ ਬਿਲਡ ਕਰੋ, ਅਸੀਂ ਤੁਹਾਨੂੰ AC ਦੇਵਾਂਗੇ, ਆ ਦੇਵਾਂਗੇ, ਉਹ ਦੇਵਾਂਗੇ, ਬੰਦ ਸਾਰਾ। ਹੁਣ ਡਿਵੈਲਪਰ ਵੀ ਕਹਿੰਦਾ ਨੋ ਫੈਂਸਿੰਗ, ਨੋ ਲੈਂਡਸਕੇਪਿੰਗ, ਕੁਛ ਨਹੀਂ। ਸਹੀ ਹੈ, ਕਿਉਂਕਿ ਮਾਰਕੀਟ 'ਤੇ ਡਿਪੈਂਡ ਹੁੰਦਾ ਹੈ। ਹਰ ਇੰਡਸਟਰੀ 'ਚ ਉਹ ਐਡਜਸਟਮੈਂਟ ਟਾਈਮ ਆਉਂਦੀ ਹੈ। ਹੁਣ ਤੁਹਾਨੂੰ ਪਤਾ 1 ਸਾਲ ਪਹਿਲੇ ਬਲੋਕ ਨਹੀਂ ਵਿਕਦੇ ਸੀ, ਨਹੀਂ ਵੀ ਗਏ ਸੀ ਸਟਰਗਲ। 2 ਸਾਲ ਪਹਿਲੇ ਅਸੀਂ ਵੀ ਲੈਂਡ ਬਹੁਤ ਵੇਚੀ ਹੈ। ਉਹ ਸਾਨੂੰ ਪਤਾ ਸੀ ਰਫ ਟਾਈਮ ਹੈ ਕਿ ਕਦੀ ਕਦੀ ਸਾਡੇ ਕਲਾਇੰਟਸ ਨੂੰ ਰਿਜ਼ਲਟ ਨਹੀਂ ਮਿਲੇਗਾ। ਅਸੀਂ ਲਿਸਟ ਕੀਤੀ ਪੋਟੈਂਸ਼ੀਅਲ ਟੂ ਲੂਜ਼ ਅ ਕਲਾਇੰਟ ਬਿਕੋਜ਼ ਦ ਲੈਂਡ ਇਜ਼ ਨਾਟ ਮੂਵਿੰਗ, ਕਿਉਂਕਿ ਬਿਲਡਿੰਗ ਕਾਸਟ ਇੰਨਾ ਹਾਈ ਸੀ। ਮੀਡੀਆ ਨੇ ਇੰਨਾ ਬਿਲਡਿੰਗ ਇੰਡਸਟਰੀ ਦਾ ਨਾਮ ਖਰਾਬ ਕੀਤਾ ਸੀ ਕਿ ਪਹਿਲੇ ਪੀਪਲ ਵਾਰਨਟ ਇੰਟਰਸਟਿਡ। ਹੁਣ ਸਪਲਾਈ ਇੰਨੀ ਲੈਸ ਹੋ ਗਈ ਅਤੇ ਹੁਣ ਬੰਦੇ ਕਹਿ ਰਹੇ ਓਕੇ ਠੀਕ ਹੈ ਜੀ, ਇੰਨੇ ਲੱਗਣੇ ਵੈਸੇ, ਮਾਈਟ ਇਜ਼ ਵੈਲ ਗੋ ਐਂਡ ਬਿਲਡ। ਫਲੈਕਸ਼ਨ ਪੁਆਇੰਟ ਹੈ, second hand house getting closer to the brand new house. Oh point there, people say, okay, I'm now open to building a little bit more. I don't think it's a bad thing, bro. It's a good thing. We need people to build more houses. Lekin this is the thing, hun jaake land supply भी ਘਟ ਗਈ। ਹੁਣ ਗੈਪ ਹੋਰ ਵੱਧ ਰਿਹਾ। ਹੁਣ ਸਪਲਾਈ ਕਿਉਂ ਘਟੀ ਹੈ? ਇਹਨਾਂ ਨੇ 2 ਸਾਲ ਪਹਿਲੇ ਉਹ ਮੀਡੀਅਮ ਡੈਂਸਿਟੀ ਕੋਡਸ ਲੈ ਕੇ ਆ ਰਹੇ ਸੀ। ਉਹਨਾਂ ਨੇ ਕਾਫੀ ਲੈਂਡ ਡਿਵੈਲਪਮੈਂਟ ਉੱਥੇ ਚੇਂਜਸ ਨਾਲ ਡਰਾਤਾ ਸੀ। ਜਿਹੜੇ ਪਾਈਪਲਾਈਨ 'ਚ ਸੀਗੇ ਲੈਂਡ, ਕਾਫੀ ਡਿਵੈਲਪਰ ਜਿਹੜੇ ਦੇ ਸਟੇਡ ਇਨ ਇਟ, ਉਹਨਾਂ ਨੇ ਹੁਣ ਪੈਸੇ ਬਣਾਏ। ਕਈ ਬੈਠੇ ਆਰਾਮ ਨਾਲ ਕਿ ਥੋੜ੍ਹਾ ਸਾਨੂੰ ਸਟ੍ਰੈਸ ਹੈ ਕਿਉਂਕਿ ਬਿਲਡਿੰਗ ਇੰਡਸਟਰੀ ਡਾਊਨ ਹੈ ਅਤੇ ਕਿਤੇ ਓਵਰ ਸਪਲਾਈ ਲੈਂਡ ਦਾ ਨਹੀਂ ਹੋਏਗਾ। ਉਹ ਟਾਈਮ ਨੇ ਥੋੜ੍ਹਾ ਵੈਕਿਊਮ ਕ੍ਰੀਏਟ ਕਰ ਲਿਆ। ਬਿਗੇਸਟ ਪ੍ਰੋਬਲਮ ਲੈਂਡ, ਹਰੇ ਹੋਰ ਸ਼ਾਰਟੇਜ ਹੋਣੀ ਲੈਂਡ ਦੀ। ਮਕਾਨਾਂ ਦੀ ਤਾਂ ਸ਼ਾਰਟੇਜ ਹੈ, ਹੁਣ ਲੈਂਡ ਦੀ ਵੀ ਸ਼ਾਰਟੇਜ ਹੈ। ਹੁਣ ਜਿਨ੍ਹਾਂ ਕੋਲ ਲੈਂਡ ਹੈ ਉਹ ਵੀ ਚਲਾਕ ਹੋ ਗਏ, 10-10 ਬਲੋਕ ਕੱਢ ਰਹੇ। ਨੋ ਡਾਊਟ। ਹਾਂ ਵੀ ਐਵਰੀ ਸਿੰਗਲ ਬਲੋਕ 'ਚ ਅਗਲੇ ਵਾਲਾ 10% ਵਧਾਉਂਦੇ ਆ ਪ੍ਰੀਵੀਅਸ ਬਲੋਕ। ਆਈ ਥਿੰਕ ਸੇਮ ਐਗਜ਼ਾਮਪਲ, ਆਈ ਥਿੰਕ ਜੇ ਇੱਥੇ ਦੀ ਗੱਲ ਕਰੀਏ ਵੀ ਹੁਣ ਦ ਪ੍ਰੀਵੀਅਸ ਬਲੋਕ ਦੇ ਸੋਲਡ ਇਟ ਫॉर ਆਈ ਥਿੰਕ $300,000। ਉਹਦੇ ਵਿੱਚੋਂ ਆਈ ਸੋਲਡ ਸਮਨਸ ਬਲੋਕ ਵੀ ਬੋਟ ਇਟ ਫॉर 300, ਮੈਂ 370 ਦਾ ਵੇਚਤਾ। ਉਹ ਹੁਣ ਨਵੀਂ ਪ੍ਰਾਈਸਿੰਗ ਆਏ 330 ਦੇ। ਡੈਵਲਪਰ ਹੁਣ ਕਿਉਂਕਿ ਦੇ ਸੀਨ ਮਤਲਬ 370 ਦਾ ਮਕਾਨ ਵੇਚ ਗਿਆ, ਉਹਨਾਂ ਨੇ 10% ਇਨਕਰੀਜ਼ ਕਰਤਾ। ਹੁਣ ਮੇ ਬੀ ਲਾਈਕ ਜਿਹੜੀ ਨਵੀਂ ਉਹਨਾਂ ਦੀ ਉਹ ਆਵੇ ਰਿਲੀਜ਼ ਆਵੇ, ਉਹ 'ਚ 10% ਫਿਰ ਵਧਾ ਦੇਣ। ਹੁਣ ਦੇਖੋ ਸੀ ਵਿੱਚ ਬੈਨਿਟ ਸਪ੍ਰਿੰਗਸ ਤੁਹਾਨੂੰ ਐਗਜ਼ਾਮਪਲ ਦਿਓ, 5-10 ਦਾ ਬਲੋਕ, ਬਟ year in 4 months 3 months ਪਹਿਲੇ ਉਹ ਲੇਡੀ ਨੇ ਬਲੋਕ ਲਿੱਤਾ ਸੀ 380 ਦਾ। ਨਾਈਸ। 5-10 ਸਕੁਅਰ ਮੀਟਰਸ। ਫੋਨ ਆਇਆ ਸਾਨੂੰ ਕਿ ਤੁਹਾਨੂੰ ਕੀ ਲੱਗਦਾ? ਮੈਂ ਕਿਹਾ ਦੇਖੋ 500 ਸਕੁਅਰ ਮੀਟਰ ਮੈਨੂੰ ਥੋੜ੍ਹੀ ਕੌਨਫੀਡੈਂਸ ਹੈ ਕਿ ਤੁਹਾਨੂੰ $1,000 ਸਕੁਅਰ ਮੀਟਰ 5-10 ਦਾ 5-10 ਮੈਂ ਤੁਹਾਨੂੰ ਅੱਗੇ ਪਾ ਦਾਂਗਾ, ਕਿਉਂਕਿ ਇਹਨਾਂ ਸੀ ਮੈਨੂੰ ਕਿ ਉਹ ਰੇਟ ਹੁਣ $1,000 ਸਕੁਅਰ ਮੀਟਰ ਹੋ ਗਿਆ 400 ਸਕੁਅਰ ਮੀਟਰ ਦਾ। ਹਾਂ ਹੁਣ ਬਲੋਕ ਵੱਡਾ, ਫਿਰ ਵੀ ਉਹ ਸੀ ਕਿ ਮਾਰਕੀਟ 'ਚ ਹੈ ਨਹੀਂ ਆਪਸ਼ਨ। ਸੋ ਜਿਹਨੇ ਲੈਣਾ ਹੈ ਉਹਨੂੰ $1,000 ਸਕੁਅਰ ਮੀਟਰ ਦੇਣਾ ਪਏਗਾ। ਹੁਣ $1,000 ਸਕੁਅਰ ਮੀਟਰ ਦਾ ਸਟੈਂਡਰਡ ਜਿੱਥੇ ਵੀ ਜਾਓ ਸਾਰੇ ਪਾਸੇ। ਜਨਰਲੀ ਹੁਣ ਜਿਹੜੇ 800 ਸਕੁਅਰ ਮੀਟਰ 'ਚ ਉਹਨਾਂ ਨੇ ਉਹ ਵੀ 1,000 'ਚ ਪਹੁੰਚ ਜਾਣੇ, ਉਹ 900 'ਚ ਪਹੁੰਚੇ ਗਏ ਕਲੋਜ਼ਰ ਟੂ ਦਾ $1,000 ਸਕੁਅਰ ਮੀਟਰ। ਸੋ ਸਾਨੂੰ ਸੀ ਕਿ ਉਹਨੂੰ ਪੈਸੇ ਮਿਲ ਜਾਣੇ, ਮਿਲ ਗਏ। ਹੁਣ ਇਹ ਵੀ ਹੋ ਰਿਹਾ ਵੀ ਜਿਵੇਂ ਹੁਣ ਸਪੋਜ਼ ਆਪਾਂ ਸੇਮ ਲੇਡੀ ਦੀ ਐਗਜ਼ਾਮਪਲ ਲਈਏ ਅਤੇ 380 to 510 1,30,000 ਹੋ ਗਿਆ। ਜੇ ਉਹ 'ਤੇ ਹੁਣ 4-4.5 ਲੱਖ ਦਾ ਮਕਾਨ ਬਣਾਉਂਦੀ ਉਹ ਮਤਲਬ, ਅਤੇ ਸਾਰਾ ਕੁਛ ਕਰਨ ਤੋਂ ਬਾਅਦ 'ਚੋਂ ਮਤਲਬ ਅੱਜ ਉਹਨੂੰ 1,30 ਮਿਲ ਗਿਆ, ਸ਼ਾਇਦ ਫਿਰ ਉਹਨੂੰ 2 ਲੱਖ ਹੀ ਮਿਲਦਾ, ਪਰ ਫਿਰ ਉਹਨੂੰ 12 ਤੋਂ 18 ਮਹੀਨੇ ਦੀ ਵੇਟ ਕਰਨੀ ਪੈਣੀ ਸੀ। ਪਰ ਅੱਜ ਉਹਨੂੰ 1,30 ਮਿਲ ਗਿਆ ਬਿਨਾਂ ਕਿਸੇ ਐਨਰਜੀ ਕਿਸੇ ਐਫਰਟ ਪਾਏ ਬਗੈਰ। ਐਨਰਜੀ, ਸਟ੍ਰੈਸ
ਉਹ ਲੇਡੀ ਨੇ ਸਟ੍ਰੈਸ ਨਹੀਂ ਲਿਆ ਸੀ ਮਕਾਨ ਬਿਲ ਕਰਨ ਨੂੰ ਉਹਨੇ ਦੇਖਿਆ ਕਿ ਕਈ ਉਹਨਾਂ ਦੇ ਫਰੈਂਡ ਸੋਸ਼ਲ ਪ੍ਰੂਫ ਹੁੰਦਾ ਨਹੀਂ ਉਹ ਸਟਰਗਲ ਹੋ ਰਿਹਾ ਨੇਬਰ ਸਟਰਗਲ ਹੋ ਰਿਹਾ ਕਿਸੇ ਕੋਲ ਸੁਣ ਲਈ ਗੱਲ ਪਾਰਟੀ 'ਚ ਕਿਸੇ ਦੇ ਫੰਕਸ਼ਨ 'ਚ ਕੁਛ ਸੁਣ ਲਈ ਕਿ ਸਾਡਾ ਮਕਾਨ ਨੂੰ 2 ਸਾਲ ਲੱਗ ਗਏ ਯਾਰ ਬਿਲਡਰ ਬਰੋਕ ਹੋ ਗਿਆ ਇਹ ਗੱਲਾਂ ਕਾਜ਼ ਬਹੁਤ ਕਰਦੀਆਂ ਇਸ਼ੂਜ਼ ਕਿਉਂਕਿ ਉਹ ਤਾਂ ਹੋ ਰਿਹਾ ਲੇਕਿਨ ਅਸੀਂ ਫਿਰ ਡਰ ਜਾਂਦੇ ਰਿਸਕ ਲੈਣਾ ਪੈਂਦਾ ਵੱਡਾ ਕਿ ਅਸੀਂ ਹੁਣ ਮਕਾਨ ਬਿਲਡ ਕਰਾਂਗੇ ਇਨ ਦ ਮੋਸਟ ਸਟ੍ਰੈਸਫੁਲ ਟਾਈਮ ਐਵਰ ਇਨ ਬਿਲਡਿੰਗ ਹਾਊਸ ਕਿਉਂਕਿ ਕੱਲ੍ਹ ਤੁਹਾਡਾ ਬਿਲਡਰ ਚਲੇ ਗਿਆ ਬਸਟ ਫਿਰ ਇੰਸ਼ੋਰੈਂਸ ਨਾਲ ਡੀਲ ਕਰਨਾ ਦੂਜੇ ਬਿਲਡਰ ਨੂੰ ਅਪੋਇੰਟ ਕਰਨਾ ਤੁਹਾਡੀ ਇੰਸ਼ੋਰੈਂਸ ਦੀ ਲੈਵਲ ਇਨਿਕ ਹੁੰਦੀ ਹੈ ਸੋ ਦਿਸ ਲੋਟ ਆਫ ਇਸ਼ੂਜ਼ ਸੋ encouragement ਕਰਨਾ ਚਾਹੀਦਾ ਗੋ ਡੂ ਡਿਊ ਡਿਲੀਜੈਂਸ ਔਨ ਦ ਬਿਲਡਰ ਸੋਚ ਸਮਝ ਕੇ ਬਿਲਡਰ ਨੂੰ ਸਿਲੈਕਟ ਕਰੋ ਅਤੇ ਰੀਅਲਾਈਜ਼ ਕਰੋ ਬਿਲਡਰ ਨੇ ਵੀ ਪੈਸੇ ਬਣਾਉਣੇ ਇਹ ਨਹੀਂ ਕਿ ਉਹਦੇ ਖਾ ਲਏ ਉਹਨੂੰ ਸਕਵੀਜ਼ ਕਰ ਲਿਆ ਇਹ ਰੇਟ 'ਤੇ ਮਕਾਨ ਨਹੀਂ ਬਣਦੇ ਤੁਹਾਨੂੰ ਕੋਈ ਮੈਜਿਕਲੀ ਡਿਸਕਾਊਂਟਸ ਮਕਾਨ ਨਹੀਂ ਬਣਦੇ ਤੁਹਾਡਾ ਮਕਾਨ 'ਚ ਇਸ਼ੂਜ਼ ਹੋਏਗੇ ਬਿਲਡਰ ਕੋਲ ਇਸ਼ੂਜ਼ ਹੋਏਗੇ ਮੇ ਬੀ ਦਿਲ ਬੀ ਰਨਿੰਗ ਇਨਸੋਲਵੈਂਟ ਉਹਨਾਂ ਨੂੰ ਜੇ ਐਗਰੀ ਕਰ ਲਿਆ ਲੋ ਸਕੁਅਰ ਮੀਟਰ ਰੇਟਸ ਬਿਲ ਕਰਨ ਦੈਨ ਆਈ ਵੁੱਡ ਬੀ ਵਰੀਡ ਅਬਾਊਟ ਦੈਟ ਫॉर ਮੀ ਦੈਟਸ ਅ ਰੈੱਡ ਫਲੈਗ ਜੀ ਅਤੇ ਹੁਣ 2-3 ਸਵਾਲ ਇਕੱਠੇ ਜੁੜਦੇ ਆ ਬੇਸਡ ਔਨ ਕੁਛ ਮੈਂ ਤੁਹਾਨੂੰ ਸਰਕਮਸਟਾਂਸਿਸ ਦਿੰਦਾ ਜੇ ਉਹ ਚੀਜ਼ਾਂ ਹੁੰਦੀਆਂ ਨੇ ਤਾਂ ਕੀ ਹੋਊਗਾ ਸਪੋਜ਼ ਹੁਣ ਗੱਲ ਚੱਲ ਰਹੀ ਹੈ ਵੀ ਇੰਟਰਸਟ ਰੇਟ ਥੱਲੇ ਆਉਣਗੇ ਜੇ ਇੰਟਰਸਟ ਰੇਟ ਹੁਣ ਇਹ ਨਹੀਂ ਆਪਾਂ ਕਹਿ ਸਕਦੇ ਵੀ ਕਿੰਨੇ ਥੱਲੇ ਆਉਣਗੇ ਜੇ ਕਾਫੀ ਸਿਗਨੀਫਿਕੈਂਟ ਵੱਡਾ ਪ੍ਰੂਫ ਪੈ ਗਿਆ ਜਾਂ ਕਾਫੀ ਇੰਟਰਸਟ ਰੇਟ ਥੱਲੇ ਆ ਗਏ ਪਹਿਲੀ ਵਾਰ 'ਚ ਘਟਾਤੇ ਤਾਂ ਫਿਰ ਉਹਦੇ ਨਾਲ ਕੀ ਹੋਊਗਾ ਦੇਖੋ ਕਾਫੀ ਐਕਸਪਰਟਸ ਤੁਸੀਂ ਨਿਊਜ਼ 'ਚ ਦੇਖਿਆ ਕਈ ਕਹਿੰਦੇ ਨਵੰਬਰ 'ਚ ਹੋਏਗਾ ਕਾਫੀ ਫੈਬਰਰੀ 'ਚ ਬੈਠੇ ਕਦੇ ਵੀ ਹੋਵੇ ਮਤਲਬ ਵਿਦਿਨ ਨੈਕਸਟ 6 ਮੰਥਸ ਅਤੇ ਉਹਦੇ ਨਾਲ ਕੀ ਹੋਊਗਾ ਹਾਂ ਉਹਦੇ ਨਾਲ ਤੁਸੀਂ ਦੇਖੋ ਕਿ ਅਫੋਰਡੇਬਿਲਿਟੀ ਪਰਥ ਜ਼ਿਆਦਾ ਇੰਪਰੂਵ ਹੋ ਜਾਏਗੀ ਇੰਟਰਸਟ ਰੇਟ ਡਰੋਪ ਹੋਏਗਾ ਅਫੋਰਡੇਬਿਲਿਟੀ ਰੇਟ ਸਾਡਾ ਲੋ ਹੋ ਜਾਏਗਾ ਮਤਲਬ ਇਨਕਮ ਟੂ ਮੌਰਗੇਜ ਰੇਸ਼ੋ ਓਕੇ income to mortgage ratio in WA Perth at the moment is 35%. Average income for West Australian families is 150,000. Okay, so they are spending 35% of their income to service their mortgage at home. Okay, in Sydney lalo, Sydney the average income to mortgage ratio is sitting at 60%. Double. Almost double. So this is why Perth is a very good option. ਸਾਰਿਆਂ ਵਾਸਤੇ even though with the new prices 7 ਲੱਖ ਦਾ ਮੀਡੀਅਮ ਪ੍ਰਾਈਸ ਪਹੁੰਚ ਗਿਆ ਉਹਦੇ ਬਾਵਜੂਦ ਵੀ ਆਪਾਂ 30% ਮੌਰਗੇਜ ਓਕੇ ਹੁਣ ਤੁਸੀਂ ਹੁਣੀ ਗੱਲ ਕਰ ਰਹੇ ਸੀ ਕਿ ਹੋਮਲੈਂਡ ਪੈਕੇਜ ਕਰ ਲਓ 8 ਲੱਖ 'ਚ ਸਿਡਨੀ 'ਚ ਹੋਮਲੈਂਡ ਪੈਕੇਜ ਕਿੰਨਾ ਹੁੰਦਾ 1.4-1.5 ਮਿਲੀਅਨ ਪੈਕੇਜ ਉਹ ਵੀ ਦੂਰ ਬਿਗ ਡਿਫਰੈਂਸ ਸੋ ਯੂ ਨੋ ਆਲਮੋਸਟ ਡਬਲ almost double. So these are things to consider. Like this is why Perth is attractive. This is why Perth is affordable. ਹੁਣ ਤੁਸੀਂ ਆਸਟ੍ਰੇਲੀਅਨ ਫੈਮਿਲੀ ਹੋ ਸਾਡੀ ਕਮਿਊਨਿਟੀ ਲੈ ਲਓ ਕੋਈ ਵੀ ਦਿਨ ਰਾਤ ਕੰਮ ਕਰੀ ਚਲੋ ਆਓ ਤੁਸੀਂ ਤੁਹਾਡਾ 60% 65% ਮੌਰਗੇਜ 'ਤੇ ਜਾ ਰਿਹਾ ਬਰੋ ਨਾਟ ਈਜ਼ੀ ਮੁਸ਼ਕਿਲ ਹੈ ਸਾਨੂੰ ਤਾਂ ਇੱਥੇ ਵੇ ਵੈਰੀ ਲੱਕੀ ਯੂ ਨੋ ਜਿਹੜਾ ਵੀ ਕੰਪਲੇਨ ਕਰਦਾ ਚਲੋ ਮਹਿੰਗਾਈ ਤਾਂ ਹੋਗੀ ਲੇਕਿਨ ਮੌਰਗੇਜਸ ਦੇਖੋ ਕੰਪੇਅਰਡ ਟੂ ਡਿਫਰੈਂਟ ਸਿਟੀਜ਼ ਹਾਂ ਪਿੱਛੇ ਨਾ ਦੇਖੋ 3 ਸਾਲ ਜੇ ਤੁਸੀਂ ਤਿਆਰ ਨਹੀਂ ਸੀ ਲੈਣ ਮਕਾਨ ਤੁਹਾਡਾ ਉਹ ਚਾਂਸ ਗਿਆ ਅੱਗੇ ਦੇਖੋ ਨਹੀਂ ਹੋਣਾ ਹੁਣ ਸਿਚੁਏਸ਼ਨ 'ਚ ਦੇਖੋ ਕਿੰਨੇ ਭੈਣ ਭਰਾ ਸਾਨੂੰ ਮਿਲਦੇ ਉਹਨਾਂ ਦੇ ਮਕਾਨਾਂ 'ਚ ਜਾਂਦੇ ਅਪਰੇਜ਼ਲ ਕਰਨ ਕਹਿੰਦੇ ਭਾਜੀ ਸਾਡਾ ਮੌਰਗੇਜ ਹੁਣ ਆਲਮੋਸਟ ਅਸੀਂ ਦੇ ਚੁੱਕਾ 50,000 ਰਹਿ ਗਿਆ ਇਤਨਾ ਬ్రో ਨਥਿੰਗ ਬੈਟਰ ਦੈਨ ਦੈਟ ਹਾਊ ਨਾਈਸ ਇਜ਼ ਇਟ ਕਿ ਉਹ ਮਕਾਨ 'ਚ ਬੈਠੇ ਅਤੇ ਆਲਮੋਸਟ ਪੇਡ ਆਫ ਮਿਹਨਤ ਕੀਤੀ ਉਹਨਾਂ ਨੇ ਸਾਡੀ ਕਮਿਊਨਿਟੀ ਕਾਫੀ ਵੱਧ ਗਈ ਬਰਥ ਵਿੱਚ ਸਾਡੇ ਬੰਦੇ ਕਿੰਨੇ ਪ੍ਰੋਸਪਰ ਹੋ ਰਹੇ ਬਿਜ਼ਨਸ 'ਚ ਪਰਸਨਲ ਲਾਈਫ ਵਿੱਚ ਆਹ ਗੱਲਾਂ ਬਹੁਤ ਅੱਛੀਆਂ ਕਿਉਂਕਿ ਬਹੁਤ ਟਾਈਮ ਵਾਸਤੇ ਬੰਦੇ ਬਹੁਤ ਸਟ੍ਰੈਸ ਸੀ ਇੱਥੇ ਕਿ ਭਾਜੀ ਅਸੀਂ ਮਕਾਨ ਵੇਚਣਾ ਮੈਂ ਉੱਥੇ ਅਪਰੇਜ਼ਲ ਜਾਂਦਾ ਸੀ 2017-18 'ਚ ਕੀ ਕਹਿੰਦੇ ਸੀ ਉਹ ਮਤਲਬ ਮੇਰਾ ਮਕਾਨ 1 ਲੱਖ 2 ਲੱਖ ਸਸਤਾ ਹੈ ਓਕੇ ਮੈਂ ਕਿਹਾ ਭਾਜੀ ਆ ਵੇਚ ਕੇ ਤੁਸੀਂ ਉਹ ਵੀ ਲੈ ਸਕਦੇ ਸੇਮ ਮਾਰਕੀਟ 'ਚ ਹਾਂ ਲੇਕਿਨ ਸਾਨੂੰ ਉਹ ਬਹੁਤ ਡਿਫਿਕਲਟ ਹੁੰਦਾ ਹੈ ਸੋਲੋ ਕਰਨ ਕੇ ਯੂ ਨੋ ਪ੍ਰੋਪਰਟੀ 'ਚ ਪੈਸੇ ਪਾਏ ਅਤੇ ਪ੍ਰੋਪਰਟੀ 'ਚ ਪੈਸੇ ਥੱਲੇ ਆ ਗਏ
ਹੁਣ ਸਾਨੂੰ ਪੋਜ਼ੀਟਿਵ ਐਕੁਇਟੀ ਹੋਈ, ਨੈਗੇਟਿਵ ਐਕੁਇਟੀ ਸਵਿੰਗ ਤੋਂ ਅਸੀਂ ਨਿਕਲ ਗਏ। ਇਟ ਵਾਜ਼ ਅ ਵੈਰੀ ਰਫ ਟਾਈਮ, ਅਤੇ ਪੋਲੀਟਿਕਲੀ ਉਹ ਨੈਗੇਟਿਵ ਗੇਅਰਿੰਗ ਕਰ ਰਹੇ ਸੀ, ਬਹੁਤ ਚੀਜ਼ਾਂ ਹੋਈਆਂ ਉਦੋਂ। ਮਾਈਨਿੰਗ ਇੰਡਸਟਰੀ ਵਾਜ਼ ਇਨ ਵੈਰੀ ਬੈਡ ਪਲੇਸ, commodity market was in a mess. So very good to see that the community is prospering now. As long as they're smart with their money, you know, and doing well. Property ਹੁਣ ਅੱਛਾ ਪੈਸਾ ਜਿਨ੍ਹਾਂ ਨੇ ਬਣਾਇਆ, ਹੋਰ ਵੀ ਬਣਾਏਗੇ। The market's very strong in the coming years. Obviously ਸਾਡੇ ਕੋਲ crystal ball ਤਾਂ ਹੈ ਨਹੀਂ, ਪਰ ਜਿੰਨਾ ਅਸੀਂ ਦੇਖ ਸਕਦੇ ਉਹਨੇ based on little bit of fundamentals ਸਾਨੂੰ ਵੀ ਫੀਲਿੰਗ ਹੁੰਦੀ ਨਹੀਂ ਕਿ ਜੀ। ਅਤੇ ਇਹਦੇ ਵਿੱਚ ਇੱਕ ਹੋਰ ਆਈ ਥਿੰਕ ਬਹੁਤ ਇੰਪੋਰਟੈਂਟ ਕੁਐਸਚਨ, ਸਪੋਜ਼ ਕੋਈ ਭੈਣ ਭਰਾ ਇੱਥੇ ਰਹਿੰਦਾ, ਉਹਨਾਂ ਨੇ ਕਿਹਾ ਵੀ ਅਸੀਂ ਆਪਣਾ ਬਿਜ਼ਨਸ ਸੈਟਲ ਕਰ ਰਹੇ ਸੀਗੇ, ਵੀ ਸਾਨੂੰ ਚਲੋ PR ਜਾਂ ਸਿਟੀਜ਼ਨ ਹੋਣ ਨੂੰ 8-10 ਸਾਲ ਹੋ ਗਏ, ਅਸੀਂ ਆਪਣਾ ਬਿਜ਼ਨਸ ਸਟੇਬਲ ਕਰ ਰਹੇ ਸੀਗੇ, ਅਤੇ ਉਹਦੇ ਚੱਕਰ ਦੇ ਵਿੱਚ ਅਸੀਂ ਆਪਣਾ ਮਕਾਨ ਬਾਏ ਨਹੀਂ ਕੀਤਾ। ਹੁਣ ਚਲੋ ਨੋ ਡਾਊਟ ਉਹਨਾਂ ਨੇ ਬਿਜ਼ਨਸ ਸੈਟਲ ਕਰ ਲਿਆ, ਅਤੇ ਮੇਕਿੰਗ ਮਤਲਬ ਚਲੋ ਜਾਂ ਕੋਈ ਸਮਾਲ ਸ਼ੋਪ ਜਾਂ ਕੋਈ ਰੈਸਟੋਰੈਂਟ ਲਾ ਲਓ, ਅਤੇ ਜਿਹੜਾ ਮਕਾਨ ਉਹ 3-4 ਸਾਲ ਪਹਿਲਾਂ 300,000 ਦਾ ਬਾਏ ਕਰ ਸਕਦੇ ਸੀਗੇ, ਉਹ ਮਕਾਨ ਅੱਜ ਸਿਮਿਲਰ ਜੇ ਆਪਾਂ ਕਿਸੇ ਵਧੀਆ ਏਰੀਏ ਦੀ ਗੱਲ ਕਰੀਏ, ਚੱਲ ਹੈਰੀਸਡੇਲ, ਪਿਆਰਾ, ਵੋਟਿਸ ਜਾਂ ਬਰਾਬਮ, ਡੇਟਨ, ਕੇਓਸ਼ਮ, ਉੱਥੇ ਵਧੀਆ ਮਕਾਨ ਅਰਾਊਂਡ ਮਿਲ ਮਾਰਕ ਦੇ ਹੋ ਗਏ ਆ, ਮਤਲਬ 7-8 ਮਤਲਬ 8 ਤੋਂ 9 ਲੱਖ ਦੇ ਐਵਰੇਜ ਪ੍ਰਾਈਸਿਸ ਹੋ ਗਏ ਆ। ਉਹਨੂੰ ਤੁਸੀਂ ਕਿਵੇਂ ਕਹੋਗੇ ਵੀ ਬਿਜ਼ਨਸ ਸੌਰਟ ਆਊਟ ਕਰੋ ਪਹਿਲਾਂ, ਕਿ ਜਾਂ ਆਪਣੇ ਰਹਿਣ ਵਾਸਤੇ ਮਕਾਨ ਲੈਣਾ ਚਾਹੀਦਾ ਤੁਹਾਡੇ ਵਾਸਤੇ, ਜਾਂ ਤੁਹਾਨੂੰ ਕੀ ਲੱਗਦਾ ਪਹਿਲਾਂ ਕੀ ਹੋਣਾ ਚਾਹੀਦਾ? ਦੇਖੋ ਜੇ PR ਨਹੀਂ ਹੈ ਅਤੇ ਉਹਨਾਂ ਨੇ ਉਹ ਟੈਂਪਰੇਰੀ ਰੈਜ਼ੀਡੈਂਸ ਮੁਸ਼ਕਿਲ ਨਾਲ ਹੈ। ਹਾਂ, ਓਬਵੀਅਸਲੀ ਵੀ ਟਾਕਿੰਗ ਅਬਾਊਟ, ਹਾਂ, ਕਈਆਂ ਨੇ ਬਿਜ਼ਨਸ ਸੈਟਅਪ ਕਰਕੇ ਫਿਰ ਮਕਾਨ ਲਿੱਤੇ, ਉਹਨਾਂ ਨੇ ਚੋਇਸ ਕੀਤੀ ਨਹੀਂ ਤਾਂ ਉਹ ਕੋਈ ਜੋਬ ਕਰਦੇ ਅਤੇ ਮਕਾਨ ਲੈ ਲੈਂਦੇ। ਸੋ ਉਹ ਗੱਲਾਂ ਕਿ ਮੇਰੀ ਸਟੋਰੀ ਦੇਖ ਲਓ, ਪਹਿਲਾ ਮਕਾਨ ਮੈਂ ਲਿੱਤਾ ਪੀਕ ਆਫ ਦ ਮਾਰਕੀਟ ਵਿੱਚ 2006 'ਚ, ਫਿਰ ਆਈ ਵੈਂਟ ਬੈਕ ਟੂ ਦ ਮਾਰਕੀਟ 2013 ਵਾਪਸ ਪੀਕ 'ਚ। ਜਿਹੜੇ 2 ਪਹਿਲੇ ਮਕਾਨ ਲਿੱਤੇ ਉਹ ਪੀਕ 'ਚ ਹੀ ਲਿੱਤੇ। ਓਕੇ, ਇਨਵੈਸਟਮੈਂਟ ਪ੍ਰੋਪਰਟੀਜ਼ ਮੈਂ ਲਿੱਤੀਆਂ ਆਲ ਅਰਾਊਂਡ ਆਸਟ੍ਰੇਲੀਆ, ਉਹ ਡਿਫਰੈਂਟ ਸਾਈਕਲ 'ਚ ਡਿਫਰੈਂਟ ਟਾਈਮ 'ਚ ਲੈ ਲਏ। ਉਹ ਹੁਣ ਡਿਪੈਂਡ ਹੁੰਦਾ ਹੈ, ਤੁਸੀਂ ਕੋਈ ਵੀ ਟਾਈਮ 'ਚ ਲਓ, ਜਦੋਂ ਤੁਸੀਂ ਤਿਆਰ ਹੋ ਉਦੋਂ ਲੈ ਸਕਦੇ। ਹੁਣ ਜੇ ਤੁਸੀਂ ਪਿੱਛੇ ਦੇਖੇਗੇ ਅਤੇ ਅੱਗੇ ਤੁਹਾਡੇ ਕੋਲ ਹੋਰ ਕੋਈ ਕੰਮ ਨਹੀਂ ਆਉਣਾ, ਕਿ ਬਹੁਤ ਮਹਿੰਗਾ, ਅਤੇ ਬਹੁਤ ਹੈਗੇ ਬੈਠੇ ਵੇਟ ਕਰ ਰਹੇ ਮਾਰਕੀਟ ਕ੍ਰੈਸ਼ ਹੋਏਗਾ ਅਤੇ ਅਸੀਂ ਉਦੋਂ ਮਕਾਨ ਲੈ ਲਾਂਗੇ। ਉਹ ਵੀ ਵੇਟ ਕਰੋ, ਫਿਰ ਕੀ ਪਤਾ ਕਿੰਨਾ ਵੇਟ ਕਰਨਾ ਪਏਗਾ। ਨਹੀਂ, ਦੇਖੋ ਸਿਡਨੀ 'ਚ ਬਹੁਤ ਬੰਦੇ ਬੈਠੇ ਸੀ ਕਿ ਮਾਰਕੀਟ ਕ੍ਰੈਸ਼ ਹੋਣਾ। ਤੁਹਾਨੂੰ ਪਤਾ ਇੱਕ ਟਾਈਮ 'ਤੇ ਪਰਥ ਐਂਡ ਸਿਡਨੀ ਦਾ ਮੀਡੀਅਮ ਹਾਊਸ ਪ੍ਰਾਈਸ ਸੇਮ ਸੀ ਆਲਮੋਸਟ, ਬਸ 20 ਸਾਲ ਪਹਿਲਾਂ। ਹਾਂ, ਆਲਮੋਸਟ ਸੇਮ ਸੀ। ਪਰਥ ਵਾਜ਼ ਵੈਰੀ ਗੁੱਡ ਮਾਈਨਿੰਗ ਬੂਮ 'ਚ 2006, 7, 8 ਵਿੱਚ, ਐਂਡ ਦੈਨ ਸਿਡਨੀ ਆਫਟਰ ਦੈਟ took off, and then we somehow ਨਹੀਂ, ਉਹ ਜਿਹੜਾ ਅਸੀਂ ਆਊਟਲਾਇਰ ਹੁੰਦੇ ਉੱਥੇ ਸਲੋ ਹੋ ਜਾਂਦਾ, ਅਸੀਂ ਉੱਚੇ ਆ ਜਾਂਦੇ, ਉਹ ਹੁੰਦਾ ਰਹਿੰਦਾ। there's always a balancing act, ਅਤੇ ਜਿਹੜਾ ਹੁਣ ਮੇਨ ਜਿਵੇਂ ਪਹਿਲਾਂ ਕਹਿੰਦੇ ਸੀ ਵੀ ਸਾਈਕਲ ਆ ਪਰਥ ਦਾ, ਮਤਲਬ ਜਿਹੜਾ ਸਾਲਕ ਦਾ ਸਾਈਕਲ ਹੁੰਦਾ, ਫਿਰ ਇਹਨੂੰ ਕਹਿਣ ਲੱਗ ਗਏ ਸੁਪਰ ਸਾਈਕਲ ਆ ਇਹ। ਜਦੋਂ ਕਿ ਮੈਨੂੰ ਲੱਗਦਾ ਸੀ ਵੀ ਜਦੋਂ 6.5 ਤੱਕ ਰੇਟ ਪਹੁੰਚਿਆ ਮੀਡੀਅਨ ਪ੍ਰਾਈਸਿਸ, ਜਦੋਂ 6.5 ਕ੍ਰਾਸ ਕਰਨ ਲੱਗ ਗਿਆ, ਹੁਣ ਸੁਪਰ ਸਾਈਕਲ ਹੋ ਗਿਆ। ਅਤੇ ਹੁਣ ਕੀ ਹੋ ਰਿਹਾ? ਹੁਣ ਕੀ ਪਰਥ 'ਚ ਇਨਵੈਸਟਰ ਵਾਪਸ ਆਊਗਾ? ਰੈਂਟਲ ਮਾਰਕੀਟ ਦਾ ਰਿਕਵਰ ਹੋ ਰਹੀ ਹੈ ਨੋ ਡਾਊਟ। ਹੁਣ ਕੁਛ ਕੁ ਏਰੀਆ ਜਿਵੇਂ ਹੁਣ ਸਪੋਜ਼ ਆਪਾਂ ਹੁਣ ਬਲਡਾਵਿਸ ਨੂੰ ਇਨਵੈਸਟਰਾਂ ਨੇ ਮਨਾ ਕਰਤਾ, ਹੁਣ ਦੇ ਮਤਲਬ ਬਲਡਾਵਿਸ ਨੂੰ ਖਾ ਗਏ ਆ ਉਹ। ਉਹਨਾਂ ਨੇ ਕਾਫੀ ਗਰੋਥ ਦੇਖ ਲਈ, ਬਲਡਾਵਿਸ ਨੂੰ ਖਾ ਗਏ ਆ ਉੱਥੇ। ਮਤਲਬ ਓਨਰ ਆਕੂਪਾਇਰ ਵਾਸਤੇ ਵਧੀਆ, ਇਨਵੈਸਟਰ ਵਾਸਤੇ ਵਧੀਆ ਮਕਾਨ ਸਿਕਿਉਰ ਕਰ ਸਕਦੇ ਆ ਵਧੀਆ ਪ੍ਰਾਈਸ ਦੇ ਉੱਤੇ, ਕੰਪੈਰੇਟਿਵ ਪ੍ਰਾਈਸ ਦੇ ਉੱਤੇ, ਪਰ ਉਹਨਾਂ ਨੂੰ ਪ੍ਰੀਮੀਅਮ ਰੈਂਟ ਨਹੀਂ ਮਿਲਣਾ, ਉਹਨਾਂ ਰੈਂਟ ਨਹੀਂ ਮਿਲਣਾ। ਸ਼ਾਇਦ 4 ਬੈਡਰੂਮ ਦਾ $700 ਨਾ ਮਿਲੇ, 650, 620, 25, 650 ਦੇ ਆਸ-ਪਾਸ ਰਹੂਗਾ। ਅਤੇ ਕੀ ਇਨਵੈਸਟਰ ਦੁਬਾਰਾ ਫਿਰ ਪਰਥ 'ਚ ਵਾਪਸ ਆਊਗਾ? ਹਾਂ ਜ਼ਰੂਰ, ਸਟਾਕ ਹੈ ਨਹੀਂ, ਕੈਪੀਟਲ ਗਰੋਥ ਹੋਏਗੀ। ਅਤੇ ਦੇਖੋ ਸੋਸ਼ਲ ਪ੍ਰੂਫ ਜਿਹੜਾ ਹੁੰਦਾ ਬਹੁਤ ਇੰਪੋਰਟੈਂਟ ਹੁੰਦਾ। ਜਿਨ੍ਹਾਂ ਨੇ ਓਵਰ ਈਸਟ ਬੈਠੇ ਲੰਚ ਰੂਮਸ 'ਚ ਕੰਮ 'ਤੇ, ਉਹ ਇੱਕ ਬੰਦੇ ਨੇ ਕਹਿ ਦੇਣਾ ਕਿ
ਮੈਂ ਪ੍ਰੋਪਰਟੀ ਲਿੱਤੀ ਪਰਥ ਵਿੱਚ 6.5 ਲੱਖ ਦੀ। ਉਹਨਾਂ ਨੇ 6.5 ਲੱਖ 'ਚ ਕੀ ਲਿੱਤਾ? ਹਾਂ 3 ਬੈਡਰੂਮ 2 ਬਾਥਰੂਮ ਗ੍ਰੀਨ ਟਾਈਟਲ। ਉਹਨਾਂ ਨੇ ਕਹਿਣਾ ਹਾਂ ਸਾਡੇ ਵਾਸਤੇ ਠੀਕ ਹੈ, ਅਸੀਂ ਵੀ ਇਹ ਕਰ ਸਕਦੇ। ਸਿੱਧਾ ਮੌਰਗੇਜ ਬ੍ਰੋਕਰ ਨੂੰ ਫੋਨ ਚਲੇ ਜਾਣਾ ਕਿ ਪ੍ਰੀ ਅਪਰੂਵਲ ਤਿਆਰ ਰੱਖੋ। that's the way it is. Investors, ਮੈਂ ਹਰ ਵਾਰੀ ਬੰਦਿਆਂ ਨੂੰ ਕਹਿੰਦਾ ਜਿਹੜੀ ਵੀ ਮਾਰਕੀਟ ਹੁੰਦੀ ਹੈ, ਸਟਾਕ ਮਾਰਕੀਟ, ਮਿਊਚੁਅਲ ਫੰਡਸ, property market, it's an emotional index. ਜਿੱਥੇ ਬੰਦਾ ਇਮੋਸ਼ਨਲ ਹੁੰਦਾ ਬਾਇੰਗ ਤੇ ਉੱਥੇ ਉਹਨਾਂ ਨੂੰ ਫਿਰ ਮਾਰਕੀਟ ਉੱਪਰ ਜਾਂਦੇ ਹੈ। ਅੰਡਰਸਟੈਂਡ? ਬੁੱਲ ਮਾਰਕੀਟ ਹੋ ਜਾਂਦੇ ਹੈ। ਫਿਰ ਜਦੋਂ ਬੰਦੇ ਡਰਾ ਦਿੰਦੇ ਤਾਂ ਬੇਅਰ ਮਾਰਕੀਟ ਹੋ ਜਾਂਦੇ ਹੈ, ਪੈਨਿਕ ਹੋ ਜਾਂਦੇ, ਫਿਰ ਪੈਨਿਕ ਸੇਲ ਹੁੰਦੀ ਹੈ, ਯੂ ਨੋ। ਸੋ ਯੂ ਹੈਵ ਟੂ ਰੀਅਲੀ ਬੀ ਅਵੇਅਰ ਆਫ ਦੋਜ਼ ਥਿੰਗਸ। ਕਰੰਟਲੀ ਫੰਡਾਮੈਂਟਲੀ ਅਫੋਰਡੇਬਿਲਿਟੀ is a big advantage in West Australia. Secondly, supply extremely low. Sada balanced market is 11,000 makan. Balanced market. हाँ, जिथे you know balance हो रहा है, swings हो रहा है थोड़ा, you know, ज़्यादा stock नहीं है, options भी है, बंदे buying and selling, subject sales ही हो रही हैं. It's a very balanced market. 9,000 ਮਕਾਨ 'ਚ ਕੋਵਿਡ ਤੋਂ ਬਾਅਦ ਐਵਰੇਜ was 8,500-9,000 ਹੋਮਸ ਇਨ ਦ ਮਾਰਕੀਟ। 900 ਪ੍ਰੋਪਰਟੀ ਵਿਕ ਰਹੀ ਸੀ ਵੀਕ ਦੇ। 10% ਮਾਰਕੀਟ 'ਚ ਅਬਜ਼ੌਰਪਸ਼ਨ ਰੇਟ ਸੀ ਅੱਜ ਤੱਕ, ਹੁਣ ਤੱਕ। ਹਾਂ, ਲਾਸਟ ਵੀਕ 825 ਮਕਾਨ ਵਿਕੇ out of 4,005 properties, you know, almost 10%. Same. It's the same thing week in, week out. This shows you that the demand is so strong that they can keep a consistent average of 900-ish sales a week non-stop. ਤੇ ਇੱਕ ਇੰਪੋਰਟੈਂਟ ਚੀਜ਼ ਜਿਹੜਾ ਤੁਸੀਂ ਹੁਣੀ ਜ਼ਿਕਰ ਕੀਤਾ, ਪੈਨਿਕ ਸੈਲਿੰਗ। ਮਾਰਕੀਟ ਤਾਂ ਸ਼ਿਫਟ ਹੋ ਰਹੀ ਆ, ਨੋ ਡਾਊਟ, ਕੁਛ ਨਾ ਕੁਛ ਤਾਂ ਹੋ ਰਿਹਾ, ਦੇ ਸਮਥਿੰਗਸ ਗੋਇੰਗ ਔਨ। ਤੇ ਮਤਲਬ ਜੇ ਕਿਸੇ ਨੇ ਮਕਾਨ ਵੇਚਣਾ, ਹੀ ਵਾਜ਼ ਵੇਟਿੰਗ ਫॉर ਦ ਰਾਈਟ ਮੂਮੈਂਟ। ਜਿਵੇਂ ਹੁਣ ਮੈਂ ਬਾਰ ਇਸ ਏਰੀਏ ਦਾ ਗੱਲ ਕਰ ਰਿਹਾ ਕਿਉਂਕਿ ਮੈਨੂੰ ਇੰਨਾ ਮਤਲਬ ਹੁਣ ਮੈਂ ਘੋਲ ਕੇ ਪੀ ਗਿਆ ਏਰੀਏ ਨੂੰ। ਲਾਈਕ ਮੈਨੂੰ ਆਈ ਨੋ ਵੀ ਇੱਥੇ ਕੀ ਚੱਲ ਰਿਹਾ, ਕੀ ਹੋ ਰਿਹਾ। ਲੋਟ ਆਫ ਫੈਮਲੀਜ਼ ਵੀ ਬਹੁਤ ਬੰਦੇ ਸੀਗੇ ਜਿਹੜੇ ਕਹਿੰਦੇ ਮੈਂ ਇੱਥੇ ਵੇਟਿੰਗ ਫॉर 450 ਸਕੁਆਇਰ ਮੀਟਰ 4 ਬੈਡਰੂਮ ਹਾਊਸ, ਵੀ 8 ਲੱਖ ਵਲਾੜ ਕਦੋਂ ਟੱਚ ਕਰੂਗਾ। ਹੁਣ 8 ਲੱਖ ਟੱਚ ਕਰ ਗਿਆ, ਜੋ ਸੋਲਡ ਅ ਪ੍ਰੋਪਰਟੀ ਫॉर ਸਬਬ ਰਿਕਾਰਡ 835 ਦਾ ਵਿਕ ਗਿਆ ਉਹ, ਪਰ ਵਨ ਆਫ ਅ ਕਾਇੰਡ ਪ੍ਰੋਪਰਟੀ ਸੀਗੀ। ਠੀਕ ਆ, ਪਰ ਹੁਣ ਮਤਲਬ ਕੀ ਉਹ ਜਿਹੜੀ ਪ੍ਰੋਪਰਟੀ ਹੈਗੀ, ਜਿਹੜੀ ਉਹ ਵੇਟ ਕਰ ਰਿਹਾ, ਕੀ ਉਹ 8 ਨੂੰ ਟੱਚ ਕਰ ਜੂਗੀ ਕਿ ਮਤਲਬ ਮਾਰਕੀਟ ਸਟੇਬਲ ਨਹੀਂ ਹੋ ਰਹੀ, ਜਾਂ ਮਤਲਬ ਕਈ ਵਾਰੀ ਕੀ ਇਹ ਵੀ ਹੋ ਰਿਹਾ ਵੀ ਕੁਛ ਏਜੰਟ ਹੈਗੇ ਨੇ ਜਿਹੜੇ ਕੋਈ ਹੋਮ ਓਪਨ 'ਤੇ ਨਹੀਂ ਆਉਂਦਾ, ਏਜੰਟ ਵੀ ਪੈਨਿਕ ਹੋ ਜਾਂਦਾ, ਉਹ ਪੈਨਿਕ ਕਰਕੇ ਮਕਾਨ ਸੁੱਟ ਦਿੰਦਾ, ਉਹ ਸਸਤਾ ਵੇਚ ਦਿੰਦਾ। ਉਹਨਾਂ ਫਿਰ ਮਾਰਕੀਟ 'ਚ ਗਲਤ ਸਿਗਨਲ ਜਾਂਦਾ ਵੀ ਪ੍ਰਾਈਸ ਥੱਲੇ ਆਉਣ ਲੱਗ ਪਏ। ਉਹ ਰੀਸੈਂਟ ਐਗਜ਼ਾਮਪਲ ਜਿਹੜਾ ਇੱਕ ਸਟਰੀਟ ਦੇ ਉੱਤੇ ਮੈਂ ਦੂਜੇ ਏਜੰਟ ਤੋਂ $90,000 ਮਹਿੰਗਾ ਮਕਾਨ ਵੇਚਿਆ। ਇਹ ਨਹੀਂ ਸੀ ਉਹਦਾ ਮਕਾਨ ਮਾੜਾ ਸੀਗਾ, ਅਤੇ ਜਦੋਂ ਉਹਦੀ ਪ੍ਰੋਪਰਟੀ ਅਨਕੰਡੀਸ਼ਨਲ ਹੋਈ ਉਹ ਤੋਂ ਬਾਅਦ ਮੈਨੂੰ 2 ਕਾਲ ਆਏ ਵੀ ਭਾਈ 400 ਸਕੁਆਇਰ ਮੀਟਰ ਮਕਾਨ ਵਲਾੜ 'ਚ 6.5 ਲੱਖ ਦਾ ਵਿਕਿਆ, ਵੀ ਕੀ ਹੋ ਰਿਹਾ। ਮੈਂ ਇੱਕ ਹੋਰ ਮਕਾਨ ਵੇਚਿਆ ਸੀ, ਉਹ ਲਾਈਕ ਵੀ ਕਿ ਉਹਨਾਂ ਦੀ ਫਾਈਨੈਂਸ ਦਾ ਕੋਈ ਪੰਗਾ ਤਾਂ ਨਹੀਂ ਹੈਗਾ, ਵੀ ਮਕਾਨ ਥੱਲੇ ਤਾਂ ਨਹੀਂ ਆ ਜਾਣਗੇ ਪ੍ਰੋਪਰਟੀ ਪ੍ਰਾਈਸਿਸ। ਅਤੇ ਜੇ ਮਕਾਨ ਵੇਚਣਾ ਤਾਂ ਉਹਦਾ ਰਾਈਟ ਟਾਈਮ ਕਦੋਂ ਆ? ਰਾਈਟ ਟਾਈਮ ਇਜ਼ ਵੈਨ ਯੂ ਰੈਡੀ ਨਾਓ। ਕਿਉਂਕਿ ਹੁਣ ਵੀ ਤੁਸੀਂ ਥੋੜ੍ਹਾ ਪੇਸ਼ੈਂਟ ਰਹੋ ਕਿ ਪਹਿਲੇ ਵੀਕਐਂਡ 'ਚ ਨਹੀਂ ਵਿਕਿਆ ਮਤਲਬ ਨਹੀਂ ਕਿ ਨਹੀਂ ਵਿਕੇਗਾ। ਹੁਣ ਦੇਖੋ ਲਾਸਟ ਵੀਕ ਮੇਰੇ ਨਾਲ ਗੱਲ ਹੋਈ, ਬਾਹਰ ਕਹਿੰਦਾ ਕਿ ਉਹ ਮਕਾਨ ਨਹੀਂ ਵਿਕਿਆ ਤੇਰੇ ਕੋਲੋਂ ਵੀਕਐਂਡ 'ਤੇ, ਮੰਡੇ ਹੋ ਗਿਆ, ਉਹਨੇ 50,000 ਦਾ ਆਫਰ ਰਿਡਿਊਸ ਕਰਾਤਾ। ਸਮਾਰਟ ਬੰਦਾ ਨਹੀਂ। ਹਾਂ, ਗੱਲ ਸੁਣ ਲਈ, ਓਬਵੀਅਸਲੀ 45-50,000 ਉੱਤੇ ਵੀ ਗਿਆ। ਹਾਂ, ਸੋ ਉਹਦਾ ਆਫਰ ਕਾਫੀ ਤਕੜਾ ਸੀ ਅਤੇ ਉਹਨੇ 50,000 ਡਿਡਕਟ ਕਰਤਾ ਕਿ ਸੈਲਰ ਨੂੰ ਜਾ ਕੇ ਤੂੰ ਹੁਣ ਆਫਰ ਮੇਰਾ 9 ਲੱਖ ਦੇ ਦੇ। ਮੈਂ 9.50 'ਚ ਕਿਸੇ ਹੋਰ ਨੂੰ ਵੇਚਤਾ। ਮੈਂ ਕਿਹਾ ਮਿਸਟੇਕ ਕਰ ਰਿਹਾ ਤੂੰ। ਕਹਿੰਦਾ ਨਹੀਂ ਹਾਲੇ ਨਹੀਂ ਵਿਕਿਆ ਤੇਰਾ, ਮੰਡੇ ਲੰਚ ਟਾਈਮ ਤੱਕ ਨਹੀਂ ਵਿਕਣੀ। ਠੀਕ ਹੈ, ਬੰਦੇ ਤਾਂ ਆਏ, ਥੋੜਾ ਨੈਗੋਸ਼ੀਏਸ਼ਨ ਚੱਲੀ, ਇੱਕ ਗਰੁੱਪ ਨੇ 950 ਦੇ ਦਿੱਤਾ, ਹੁਣ ਰੋਂਦਾ ਬੰਦਾ। ਸੋ ਕਦੀ ਮਾਰਕੀਟ ਨੂੰ ਟਾਈਮ ਦੇਣਾ ਪੈਂਦਾ। ਅੱਜ ਅਸੀਂ ਇੱਕ ਪ੍ਰੋਪਰਟੀ ਵੇਚੀ ਹੈ 880,000 ਦੀ,
ਸਾਨੂੰ ਪ੍ਰੀਵੀਅਸ ਆਫਰ ਸੀ 840, ਸਾਨੂੰ 2 ਵੀਕ ਲੱਗ ਗਏ, 14 days, 10 ਦਿਨ ਡੇਜ਼ ਔਨ ਮਾਰਕੀਟ ਐਵਰੇਜ, 4 ਦਿਨ ਜ਼ਿਆਦਾ ਲੱਗ ਗਏ। ਲੇਕਿਨ ਹੁਣ ਰੇਂਜ 'ਚ ਹੈ ਜਿੱਤੇ 'ਚ ਅਸੀਂ ਵੇਚਣਾ ਹੈ, 4 ਦਿਨ ਹੁਣ ਲੱਗ ਗਏ। ਥੋੜਾ ਪੇਸ਼ੈਂਸ ਅੱਛੀ ਹੈ। 72 days ਔਨ ਮਾਰਕੀਟ ਨਹੀਂ ਹੈ, 10 ਹੈ, 10 ਦਾ 15 ਹੋ ਗਏ, ਠੀਕ ਹੈ। Seller's best interest is to find the best offer, not a quick sale. ਜੀ ਸੇਮ ਸਿਨਾਰੀਓ ਇੱਦਾਂ ਹੀ ਹੈ। ਹੁਣ ਆਈ ਥਿੰਕ ਜਿਹੜਾ ਰੀਸੈਂਟ ਮੇਰਾ ਮਕਾਨ ਗਿਆ ਇੱਧਰ, ਉਹਦੇ 3 ਆਫਰ ਸੀਗੇ, 2 ਆਫਰ ਇੱਕ ਪ੍ਰਾਈਸ ਰੇਂਜ ਦੇ, ਅਤੇ ਜਿਹੜਾ ਤੀਜਾ ਸਭ ਤੋਂ ਹਾਈਐਸਟ ਆਫਰ $50,000 ਦਾ ਫਰਕ ਸੀਗਾ ਉਹਦੇ ਵਿੱਚ। ਮੈਂ ਸੈਲਰ ਨੂੰ ਕਿਹਾ ਵੀ ਇਹਦੇ ਵਿੱਚ ਹੁਣ ਆਪਾਂ ਨੈਗੋਸ਼ੀਏਟ, ਮੈਂ ਤੈਨੂੰ ਬਿਲਕੁਲ ਰੈਕਮੈਂਡ ਨਹੀਂ ਕਰੂੰਗਾ, ਤੂੰ ਨੈਗੋਸ਼ੀਏਟ ਕਰ। ਜੇ ਆਪਾਂ ਹਾਈਐਸਟ ਆਫਰ ਲੂਜ਼ ਕਰਦੇ ਹਾਂ, ਤੂੰ ਹਾਈਐਸਟ ਆਫਰ ਲੂਜ਼ ਨਹੀਂ ਕਰ ਰਿਹਾ, ਤੂੰ ਲੂਜ਼ਿੰਗ ਨੀਅਰਲੀ $50,000, ਠੀਕ ਹੈ ਵੀ, ਕਿਉਂਕਿ ਉਹ ਬੰਦਾ ਮਕਾਨ ਦੀ ਵੈਲਿਊ ਦੇਖ ਰਿਹਾ 6,60,000, ਦੂਜੇ ਬੰਦੇ ਮਕਾਨ ਦੀ ਵੈਲਿਊ ਦੇਖ ਰਿਹਾ 6,10,000। ਵੀ ਆਈ ਐਡਵਾਈਸ ਯੂ ਟੂ ਟੇਕ ਦ ਆਫਰ, ਵੀ ਇਹ ਵਧੀਆ ਵਾ, ਕਿਉਂਕਿ ਬੇਸਡ ਔਨ ਐਵੀਡੈਂਸ਼ੀਅਲੀ। ਹਾਂ, ਜਦੋਂ ਪ੍ਰੋਪਰਟੀ ਅਪਰੇਜ਼ ਕੀਤੀ, ਦੇ ਵਾਜ਼ 2 ਅਦਰ ਏਜੰਟਸ ਵਿਦ ਮੀ, ਮੇਰੇ ਤੋਂ ਪਹਿਲਾਂ 2 ਏਜੰਟ ਗਏ, ਅਤੇ ਮੈਨੂੰ ਕਹਿੰਦਾ ਵੀ ਮਕਾਨ ਕਿੰਨੇ ਦਾ, ਅਤੇ ਮੈਂ ਵੀ ਬੇਸਡ ਔਨ ਮੈਨੂੰ ਵੈਸੇ ਹੀ ਪੁੱਛ ਰਿਹਾ, ਮੈਂ ਬਾਕੀ ਏਜੰਟਸ ਨੇ ਕੀ ਕਿਹਾ, ਮੈਨੂੰ ਪਤਾ ਸੀ ਕਿਉਂਕਿ ਉਹਨੇ ਮੇਰੀ ਜਦੋਂ ਫੋਨ 'ਤੇ ਗੱਲ ਹੋਈ ਨਾ, ਉਹ ਕਹਿੰਦਾ ਵੀ ਬਾਕੀ 2 ਏਜੰਟਾਂ ਨੇ ਆਉਣਾ, ਅਤੇ ਮੈਂ ਕਿਹਾ ਚੱਲ ਕੋਈ ਨਹੀਂ, ਆਈ ਵਾਜ਼ ਬਿਜ਼ੀ, ਮੈਂ ਸਭ ਤੋਂ ਬਾਅਦ ਆ ਜਾਂਦਾ। ਮੈਂ ਜਾ ਕੇ ਪੁੱਛਿਆ, ਕਹਿੰਦਾ ਵੀ ਦੋਨਾਂ ਨੇ ਇਹ ਕਿਹਾ, ਇੱਕ ਨੇ ਤਾਂ ਉਹਨੂੰ ਪ੍ਰਾਈਸ ਦੇ ਤਾ, ਅਤੇ ਦੂਜੀ ਕਹਿੰਦੀ ਮੈਂ ਤੈਨੂੰ ਆਫਿਸ ਜਾ ਕੇ ਅਪਰੇਜ਼ਲ ਭੇਜੂੰਗੀ, ਅਤੇ ਇੱਕ ਨੇ ਕਿਹਾ ਵੀ 6 ਲੱਖ ਕਿਹਾ। ਮੈਂ ਜੇ ਫਿਰ ਹੁਣ ਦੇਖ, ਜੇ ਉਹਨਾਂ ਨੇ ਵੀ 6 ਲੱਖ ਕਿਹਾ, ਮੈਂ ਤੈਨੂੰ 7 ਲੱਖ ਥੋੜ੍ਹੀ ਕਹੂੰਗਾ, ਮੈਂ ਤੈਨੂੰ 6 ਲੱਖ ਕਹੂੰਗਾ, ਪਰ ਮੇਰੇ ਵੱਲੋਂ ਆਪਾਂ ਜ਼ੋਰ ਪੂਰਾ ਲਾਵਾਂਗੇ, ਮੇਰੀ ਨੈਗੋਸ਼ੀਏਸ਼ਨ 'ਚ ਮੇਰੇ ਐਫਰਟ, ਮੇਰੇ ਕਿਸੇ ਕਮੀ ਨਹੀਂ ਹੋਊਗੀ। ਵੀ ਸੋਲਡ 10% ਅਪਰੇਜ਼ਡ ਵੈਲਿਊ ਤੋਂ ਜ਼ਿਆਦਾ ਵੇਚਿਆ, ਈਵਨ ਦੋ ਜਿਹੜਾ ਬਾਕੀ ਹੋਰ ਏਜੰਟਸ ਨੇ ਵੀ ਅਪਰੇਜ਼ ਕੀਤਾ ਸੀਗਾ। ਕੰਪੀਟੀਸ਼ਨ ਨਾਲ ਹੋਇਆ, ਉਹ ਐਨਰਜੀ ਕੈਂਪੇਨ 'ਚ ਆਈ, ਦੇ ਆਫਰ ਲਿਖੇ, ਮਲਟੀਪਲ ਆਫਰ 'ਚ ਬਾਹਰ ਵੀ ਰਿਐਕਸ਼ਨ ਡਿਫਰੈਂਟ ਦਿੰਦਾ। ਨਹੀਂ, ਬਾਹਰ ਦਾ ਵੀ ਸੀਗਾ, ਉਹ ਕਿਉਂਕਿ ਨੋਰਮਲੀ ਜਿਵੇਂ ਆਪਾਂ ਕੰਮ ਕਰਦੇ ਆ, ਵੀ ਵਰਕ ਔਨ ਦ ਇਮੋਸ਼ਨਲ ਬਾਰ ਕੈਟੇਗਰੀ, ਕਿਉਂਕਿ ਉਹ ਬੇਸਡ ਔਨ ਨਾ ਵੀ ਹੁਣ ਸਾਡੀ ਸਪੈਸ਼ਲਿਟੀ ਸਾਡੀ ਹੈ ਟੀਮ ਰੈਸ਼ ਵਰਕ ਵਿਦ ਇਮੋਸ਼ਨਲ ਬਾਰ। ਅਤੇ ਉਹ 'ਚ ਕੀ ਸੀਗਾ ਵੀ ਜਿਹੜੇ 1-2 ਬੰਦੇ ਮਕਾਨ ਨਾਲ ਕਨੈਕਟ ਕਰ ਗਏ, ਅਤੇ ਉਹ ਪਤਾ ਲੱਗ ਗਿਆ ਯਾਰ ਵੀ ਦੋਜ਼ ਫੈਮਲੀਜ਼ ਆਰ ਕਨੈਕਟਡ ਵਿਦ ਦ ਪ੍ਰੋਪਰਟੀ। ਅਤੇ ਹੁਣ ਬੇਸਡ ਔਨ ਜਦੋਂ ਹੋਮ ਓਪਨ ਹੋ ਗਿਆ, ਉੱਥੇ ਖੜ੍ਹੇ ਸੀਗੇ, ਬੇਸਡ ਔਨ ਉਹਨਾਂ ਦੇ ਦਿਮਾਗ 'ਚ ਕੀ ਸਿਗਨਲ ਦੇਣਾ ਵੀ ਜਿਹੜਾ, ਕਿਉਂਕਿ ਇਟ ਵਾਜ਼ ਲਾਈਕ ਮੈਂ ਮਿਸਡ ਆਊਟ ਫਿਊ ਪ੍ਰੋਪਰਟੀਜ਼, ਕੋਈ ਮੇਰੀ ਹੈਲਪ ਨਹੀਂ ਕਰਦਾ, ਕੋਈ ਕਲੀਅਰ ਫੀਡਬੈਕ ਨਹੀਂ ਦਿੰਦਾ ਹੈਗਾ, ਅਤੇ ਬੇਸਡ ਔਨ ਲਾਈਕ ਵੀ ਦੇਖ ਵੀ ਬੇਸਡ ਜਿੰਨੇ ਕੁ ਵੀ ਲੋਕ ਆਏ ਨੇ ਵੀ 6 6.5 ਮੈਨੂੰ ਲੱਗ ਰਿਹਾ ਵੀ ਇਹਦੇ ਵਿੱਚ ਆਫਰਸ ਹੋਣਗੇ, ਤੂੰ ਜੋ ਵੀ ਤੇਰਾ ਬੈਸਟ ਹੋ ਸਕਦਾ ਉੱਤੇ ਪਾ ਦੇ। ਥੋੜ੍ਹਾ ਜਿਹਾ ਐਡਜਸਟ ਕੀਤਾ, ਪੁਸ਼ ਹਿਮ ਟੂਵਰਡ 660, ਉਹ ਮਤਲਬ ਬਹੁਤ ਵਧੀਆ ਰਿਜ਼ਲਟ ਸੀਗਾ। ਅਤੇ ਸੈਟਰਡੇ ਸੰਡੇ ਹੋਮ ਓਪਨ, ਮੰਡੇ ਵਿਕ ਗਿਆ, ਫਰਾਈਡੇ ਨੂੰ ਅਨਕੰਡੀਸ਼ਨਲ ਹੋ ਗਿਆ, 15 ਦਿਨ ਬਾਅਦ ਸੈਟਲਮੈਂਟ। ਉਹਦੇ ਮੌਰਗੇਜ ਵੀ ਮਤਲਬ ਵੀ ਤਿਆਰ ਸੀ, ਡਿਊ ਡਿਲੀਜੈਂਸ ਅਸੀਂ ਬਹੁਤ ਕਰਦੇ ਬਾਇਰਸ 'ਤੇ। ਅਤੇ ਹਾਂ ਦੇਖੋ, ਇਮੋਸ਼ਨਲ ਬਾਇਰ ਸੀ, ਲੇਕਿਨ ਐਂਡ ਵਿੱਚ ਬਾਇਰ ਵੌਨ। ਓਕੇ, ਇਹ ਮਾਰਕੀਟ 'ਚ ਲੂਜ਼ਰ ਇੱਕ ਹੀ ਹੁੰਦਾ ਜਿਹਨੇ ਮਕਾਨ ਲਿੱਤਾ ਨਹੀਂ, ਨਾ ਇਹਦਾ ਸੈਲਰ ਲੂਜ਼ਰ ਹੁੰਦਾ, ਨਾ ਇਹਦਾ ਬਾਇਰ। ਜਿਹਨੇ ਮਕਾਨ ਲਿੱਤਾ ਨਹੀਂ, ਉਹ ਸਭ ਤੋਂ ਵੱਡਾ ਲੂਜ਼ਰ ਹੁੰਦਾ ਹੈ ਮਾਰਕੀਟ 'ਚ, ਕਿਉਂਕਿ ਉਹ ਹਾਲੇ ਵੀ ਮਾਰਕੀਟ 'ਚ ਮਕਾਨ ਲੱਭੀ ਜਾ ਰਿਹਾ ਹੈ। ਯੂ ਨੋ ਮੇ ਬੀ ਐਟ ਦਾ ਪ੍ਰਾਈਸ ਰੇਂਜ, ਹੂ ਨੋਜ਼, ਕਈਆਂ ਦੀ ਕੈਪੈਸਿਟੀ ਨਹੀਂ ਹੁੰਦੀ, ਲੇਕਿਨ ਜਿਹੜੇ ਮਕਾਨ ਨਹੀਂ ਲੈਂਦੇ, ਉਹ ਬਹੁਤ ਦੇਖੇ 1 ਸਾਲ ਬੈਠੇ ਮਕਾਨ, ਕਈ ਤਾਂ ਸਾਡੇ ਹੋਮ ਓਪਨ 'ਚ ਆਏ 3 ਸਾਲ ਦੇ ਆ ਰਹੇ, 3 ਸਾਲ ਪਹਿਲੇ ਬੋਲ ਰਹੇ ਸੀ ਕਿ ਨਹੀਂ ਮਾਰਕੀਟ ਕ੍ਰੈਸ਼ ਹੋਣੀ ਹੈ, ਫਿਰ 6 ਮੰਥ ਬਾਅਦ ਦੇਖ ਭਾਜੀ 50,000 ਜ਼ਿਆਦਾ ਹੋ ਗਿਆ, ਤੁਸੀਂ ਲੈ ਲਓ ਪਲੀਜ਼, ਆਹ ਮਕਾਨ ਦੇਖ ਲਓ। ਨਹੀਂ ਮੈਨੂੰ ਆਇਆ ਨਹੀਂ ਪਸੰਦ, ਉਹ ਨਹੀਂ, ਫਿਰ ਕਹਿੰਦੇ ਨਹੀਂ ਉਹ ਮਕਾਨ ਲੈ ਲੈਂਦਾ ਮੈਂ ਖੁਸ਼ ਰਹਿੰਦਾ। ਮੈਂ ਕਿਹਾ ਤੁਹਾਨੂੰ ਤਾਂ ਸਮਝਾ ਕੇ ਚਿੱਟੀ ਦਾੜੀ ਹੋ ਗਈ, ਸਮਝਾ ਕੇ ਕਿ ਤੁਸੀਂ ਮਕਾਨ ਲੈ ਲਓ। ਸੋ ਕਦੀ ਯੂ ਕੈਨ ਟਰਾਈ ਐਂਡ ਹੈਲਪ, ਲੇਕਿਨ ਕਈਆਂ ਦਾ ਆਈਡੀਆ ਕੁਛ ਹੋਰ ਹੁੰਦਾ ਹੈ, ਇਨਫਲੂਐਂਸ ਵੀ ਹੁੰਦਾ, ਫਰੈਂਡਾਂ ਨਾਲ ਗੱਲ ਕਰਦੇ। ਅਤੇ ਇੱਕ ਫੈਮਿਲੀ ਸੀਗੀ, ਉਹ ਓਵਰਸੀਜ਼ ਤੋਂ ਸੀ, ਉਹਨਾਂ ਨੂੰ ਅਸੀਂ ਕੈਵਸ਼ਮ 'ਚ ਮਕਾਨ ਮੈਂ ਦਿਖਾਇਆ, ਅਤੇ ਉਹ ਮਕਾਨ ਉਹਨਾਂ ਨੂੰ
6-10 'ਚ ਮਿਲ ਰਿਹਾ ਸੀ। ਮੈਂ ਕਿਹਾ ਭਾਜੀ 6 ਲੱਖ ਦਾ ਆਫਰ ਤੁਸੀਂ ਸਾਨੂੰ ਦੋ ਆਫਰ ਅਤੇ ਕਹਿੰਦਾ ਨਹੀਂ ਮੈਂ ਨਹੀਂ ਦੇਣਾ ਹੋਰ 6 ਹੀ ਦੇਣਾ। ਸੈਲਰ ਕਹਿੰਦਾ 6 'ਚ ਮੈਂ ਵੇਚਣਾ ਹੀ ਨਹੀਂ। ਐਨੀਵੇ ਨੈਕਸਟ ਵੀਕ 6-10 'ਚ ਕਿਸੇ ਹੋਰ ਨੂੰ ਵਿਕ ਗਿਆ। ਓਕੇ ਉਹਨੇ ਲੈ ਲਿਆ ਇਨਵੈਸਟਮੈਂਟ ਵਾਸਤੇ ਫੈਮਿਲੀ ਨੂੰ ਪਾ ਦਿੱਤਾ ਅੰਦਰ ਕਿ ਫੈਮਿਲੀ 1 ਸਾਲ ਰਹੇਗੀ ਫਿਰ ਮੈਂ ਰੈਂਟਲ 'ਚ ਪਾ ਦਾਂਗਾ। ਉਹ ਤੋਂ ਬਾਅਦ ਐਵਰੀ ਸੈਕਿੰਡ ਵੀਕਐਂਡ ਉਹ ਫੈਮਿਲੀ ਮੈਨੂੰ ਹੋਮ ਓਪਨ 'ਚ ਮਿਲ ਰਹੀ ਹੈ ਦੂਜੇ ਮਕਾਨ 'ਚ। ਉਹ ਵੀ ਨਾਲ ਹੈ ਉਹ ਵੀ ਨਾਲ ਕਿਸੇ ਹੋਰ ਰਿਸ਼ਤੇਦਾਰ ਦੀ ਗੱਲਾਂ ਸੁਣ ਕੇ ਕੁਛ ਨਹੀਂ ਕੀਤਾ। ਫਿਰ ਉਹਨਾਂ ਨੇ ਐਂਡ ਵਿੱਚ 1 ਸਾਲ ਬਾਅਦ ਸਿਮਲਰ ਮਕਾਨ 8.5 ਲੱਖ 'ਚ ਲੈ ਲਿਆ। 2.5 ਲੱਖ ਡਾਲਰ। ਅਤੇ ਉਹ ਬਹੁਤ ਵਾਈਫ ਕਹਿੰਦੀ ਸੀ ਮੈਨੂੰ ਕਿ ਤੁਹਾਡੀ ਗੱਲ ਅਸੀਂ ਸੁਣੀ ਨਹੀਂ। ਮੈਂ ਕਿਹਾ ਦੇਖੋ ਮੈਂ ਤਾਂ ਸੈਲਰ ਵਾਸਤੇ ਕੰਮ ਕਰਦਾ ਆਈ ਕੈਨ ਅੰਡਰਸਟੈਂਡ ਲੇਕਿਨ ਤੁਹਾਨੂੰ ਸਮਝਾ ਰਿਹਾ ਸੀ ਕਿ ਇਹ ਪ੍ਰਾਈਸ 'ਚ ਮਕਾਨ ਠੀਕ ਹੈ ਥੋੜ੍ਹਾ ਦੇਖ ਕੇ ਨਿਗੋਸ਼ੀਏਟ ਕਰਾ ਦਿੰਦੇ। ਸੈਲਰ ਨੂੰ ਟਰਾਈ ਕਰਦੇ ਸੈਲਰ ਦੀ ਵੀ ਐਕਸਪੈਕਟੇਸ਼ਨ ਹੋਰ ਹੈ ਨਿਗੋਸ਼ੀਏਟ ਨਹੀਂ 6 ਲੱਖ ਦੇਣਾ। ਉਹ ਖੁਦ ਕਹਿੰਦਾ ਕਿ ਅਸੀਂ ਸੁਣੀ ਨਹੀਂ ਗੱਲ ਅਤੇ ਤੁਸੀਂ ਕਾਫੀ ਸਾਨੂੰ ਟਰਾਈ ਕੀਤਾ ਕਨਵਿੰਸ ਕਰਨ। ਸਾਡਾ ਜੋਬ ਇਜ਼ ਟੂ ਗੈਟ ਦ ਬਾਇਰ ਟੂ ਬਾਏ ਦ ਪ੍ਰੋਪਰਟੀ ਜੀ। ਅਤੇ ਇੱਕ ਮਤਲਬ ਇੱਕ ਬਹੁਤ ਇੰਪੋਰਟੈਂਟ ਗੱਲ ਆ ਚੱਲ ਇਹਨੂੰ ਜਿਵੇਂ ਹੁਣ ਆਪਾਂ ਜਿਵੇਂ ਮਤਲਬ ਮੇਰੀ ਕੋਸ਼ਿਸ਼ ਹੁੰਦੀ ਆਪਾਂ ਟੀਮ ਰੈਸ਼ ਇੱਦਾਂ ਮਤਲਬ ਏਜੰਸੀ 'ਚ ਕੰਮ ਕਰਦੇ ਹਾਂ। ਆਪਾਂ ਹੁਣ ਜਿੰਨੇ ਵੀ ਬੰਦੇ ਆ ਠੀਕ ਆ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਏਰੀਆ ਕੁਛ ਕੁ ਸਬਰਬਸ ਜਾਂ ਕੁਛ ਕੁ ਏਰੀਆ ਦੇ ਵਿੱਚ ਐਕਟਿਵਲੀ ਕੰਮ ਕਰਦੇ ਆ। ਹੁਣ ਸਾਡੀ ਕੋਸ਼ਿਸ਼ ਇਹ ਨਹੀਂ ਹੁੰਦੀ ਵੀ ਕਿਸੇ ਤੋਂ ਬਹੁਤ ਜ਼ਿਆਦਾ ਓਵਰਪੇ ਕਰਾ ਲਈਏ ਜਾਂ ਕਿਸੇ ਤੋਂ ਪੈਸੇ ਕਢਾ ਲਈਏ ਜਾਂ ਮਤਲਬ ਕੁਛ ਇੱਦਾਂ ਦਾ ਕੁਛ ਡੋਜੀ ਜਿਹਾ ਕੰਮ ਕਰੀਏ ਕਿਉਂਕਿ ਸਾਡੀ ਕੋਸ਼ਿਸ਼ ਇਹ ਆ ਵੀ ਅਸੀਂ ਲੌਂਗ ਟਰਮ ਹੁਣ ਇਹੀ ਕੰਮ ਕਰਨਾ। ਹੁਣ ਇਸੇ ਇੰਡਸਟਰੀ ਦੇ ਵਿੱਚ ਹੈਗੇ ਆ ਅਸੀਂ ਜਿੰਨੀ ਸਭ ਤੋਂ ਵੱਧ ਤੋਂ ਵੱਧ ਲੋਕਾਂ ਦੀ ਹੈਲਪ ਹੋ ਸਕਦੀ ਆ ਅਸੀਂ ਕਰਾਂਗੇ। ਐਟ ਦਾ ਐਂਡ ਆਫ ਦਾ ਡੇ ਜਿਹਦੇ ਲਈ ਅਸੀਂ ਕੰਮ ਕਰ ਰਹੇ ਹਾਂ ਉਹ ਸੈਲਰ ਵਾਸਤੇ ਕਰ ਰਹੇ ਹਾਂ। 100%। ਅਤੇ ਪਰ ਸਾਡਾ ਪਰਸਨਲ ਓਪੀਨੀਅਨ ਵੀ ਹੁੰਦਾ ਜਿੱਥੇ ਮੇਰੇ ਨਾਲ ਕਈ ਇੱਦਾਂ ਵੀ ਹੋਇਆ ਵੀ ਜਿੱਥੇ ਮੈਂ ਸਾਹਮਣੇ ਬਾਹਰ ਨੂੰ ਕਹਿ ਦਿੰਦਾ ਯਾਰ ਵੀ ਦਿਸ ਇਜ਼ ਨਾਟ ਸੂਟੇਬਲ ਫॉर ਯੂ ਵੀ ਤੂੰ ਨਾਲ ਹੈ ਵੀ ਆਈ ਗੋਟ ਮਤਲਬ ਤੇਰੀ ਜਿਵੇਂ ਤੇਰੀ ਫੈਮਿਲੀ ਦੇ ਹਿਸਾਬ ਨਾਲ ਲੋਕੈਲਿਟੀ ਦੇ ਹਿਸਾਬ ਨਾਲ ਵੀ ਜੋ ਤੂੰ ਐਕਸਪੈਕਟ ਕਰ ਰਿਹਾ ਮੈਂ ਤੈਨੂੰ ਸਿਮਿਲਰ ਜਾਂ ਕਿਸੇ ਥੋੜ੍ਹੀ ਅਲੱਗ ਪ੍ਰਾਈਸ ਦੇ ਵਿੱਚ ਕੁਛ ਹੋਰ ਦਵਾ ਦਿੰਦਾ। ਅਤੇ ਸਾਡੀ ਕੋਸ਼ਿਸ਼ ਹੁੰਦੀ ਹੈ ਜਿੰਨੀ ਕੁ ਜੈਨੂਨ ਐਡਵਾਈਸ ਆਪਣੇ ਵੱਲੋਂ ਦੇ ਸਕਦੇ ਹਾਂ ਦਈਏ ਕਿਉਂਕਿ ਅਸੀਂ ਇੱਥੇ ਹੀ ਬੈਠੇ ਹਾਂ ਅਸੀਂ ਇਹੀ ਕਰਨਾ ਵਾ। ਅਤੇ ਮਤਲਬ ਉਹ ਬੈਕਗਰਾਊਂਡ 'ਚ ਵਿੱਚ ਹੈ ਨਹੀਂ ਕੱਲ੍ਹ ਨੂੰ ਆ ਕੇ ਸਾਡੇ 'ਤੇ ਕੋਈ ਉਂਗਲੀ ਚੱਕਦੇ ਯਾਰ ਵੀ ਅਤੇ ਤੂੰ ਮੈਨੂੰ ਗਲਤ ਐਡਵਾਈਸ ਦੇ ਤੀ। ਮਤਲਬ ਕੋਸ਼ਿਸ਼ ਤਾਂ ਇਹੀ ਹੈ ਵੀ ਜਿੰਨਾ ਕੁ ਕਰ ਸਕਦੇ ਹਾਂ ਉਹ ਸਹੀ ਕਰੀਏ ਅਤੇ ਸਹੀ ਨਹੀਂ ਐਡਵਾਈਸ ਅੱਛੀ ਹੁੰਦੀ ਕਮਿਊਨਿਟੀ ਡਿਪੈਂਡਸ ਔਨ ਯੂਰ ਐਡਵਾਈਸ ਇਜ਼ ਵੈਲ ਕਿਉਂਕਿ ਐਟ ਦੀ ਐਂਡ ਆਫ ਦ ਡੇ ਬੰਦਾ ਉਹਨਾਂ ਨੂੰ ਵੀ ਫਿਕਰ ਬਹੁਤ ਹੁੰਦਾ ਅਸੀਂ ਵੀ ਬਾਹਰ ਰਹੇ ਅਸੀਂ ਵੀ ਮਕਾਨ ਲਿੱਤੇ ਸਹੀ ਆ ਤੇਰੀ ਹਿਸਟਰੀ ਲੈ ਲੈ ਤੂੰ ਵੀ ਮਕਾਨ ਲਿੱਤਾ ਸੀਲਿੰਗ ਦਾ ਪ੍ਰੋਬਲਮ ਸੀ ਤੂੰ ਮੈਨੂੰ ਕਿੰਨੀ ਵਾਰੀ ਫੋਨ ਕੀਤਾ ਸੀ ਕਿ ਭਾਜੀ ਕੀ ਹੋ ਸਕਦਾ ਹੈ ਹਾਊ ਡਿਡ ਦਿਸ ਹੈਪਨ ਓਕੇ ਮੈਂ ਕਿਹਾ ਤੂੰ ਐਜ਼ ਇਜ਼ ਮਕਾਨ ਲੈ ਲਿਆ ਮੌਰਗੇਜ ਇਨ ਪੋਜੈਸ਼ਨ ਸੀ ਕੁਛ ਨਾ ਕੁਛ ਹੋਏਗਾ ਤੇਰਾ 10,000 ਦਾ ਨੁਕਸਾਨ ਹੋ ਗਿਆ ਲੇਕਿਨ ਪ੍ਰਾਈਸ ਤੈਨੂੰ ਮਕਾਨ ਸਸਤੇ ਦਾ ਮਿਲ ਗਿਆ ਉਹ ਤਾਂ ਹੁੰਦਾ ਹੈ ਵਰਕਡ ਆਊਟ ਰੀਲੀ ਵੈਲ ਇਨ ਦੀ ਐਂਡ ਡਬਲ ਹੋ ਗਿਆ ਆਲਮੋਸਟ ਡਬਲ ਡੇਟ ਉਹ ਵਧੀਆ ਰਿਹਾ ਓਵਰਆਲ ਕੁਛ ਕੁ ਚੀਜ਼ਾਂ ਮਤਲਬ ਚੀਜ਼ਾਂ ਬਹੁਤ ਨਵੀਆਂ ਸੀਗੀਆਂ ਨਵੀਆਂ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਪਰ ਵਧੀਆ ਲਾਈਕ ਜੇ ਉਸ ਟਾਈਮ ਮੈਨੂੰ ਲੱਗਦਾ ਵੀ ਉਸ ਟਾਈਮ ਸਪੋਰਟ ਨਹੀਂ ਹੁੰਦੀ ਤੇਰੀ ਮੈਨੂੰ ਫੋਨ ਕਰਨ ਦੀ ਗੱਲ ਕਰਨ ਦੀ ਕਿ ਦਿਸ ਇਜ਼ ਵਾਟ ਵੀ ਹੇਅਰ ਫॉर ਕਮਿਊਨਿਟੀ ਨੂੰ ਸਪੋਰਟ ਕਰਨਾ ਕਿਸੇ ਦਾ ਫੋਨ ਆ ਜਾਂਦਾ ਮੈਂ ਕੀ ਕਰਾਂ ਅਤੇ ਯੂ ਹੈਵ ਟੂ ਟੇਕ ਯੂਰ ਓਨ ਇੰਟਰਸਟ ਆਊਟ ਐਂਡ ਸੇ ਓਕੇ ਦਿਸ ਇਜ਼ ਵਾਟ ਆਈ ਥਿੰਕ ਯੂ ਸ਼ੁੱਡ ਡੂ ਦ ਰੈਸਟ ਇਜ਼ ਅਪ ਟੂ ਯੂ। ਨਹੀਂ ਹੁਣ ਇਹ ਵੀ ਆ ਨਾ ਹੁਣ ਜਿਵੇਂ ਕਿਸੇ ਨੇ ਤੁਹਾਨੂੰ ਫੋਨ ਕਰੀ ਲਿਆ ਹੁਣ ਜਿਵੇਂ ਮੈਨੂੰ ਫੋਨ ਕਾਲ ਜਿਵੇਂ ਅਖਬਾਰ ਕਰਕੇ ਪੰਜਾਬੀ ਕੈਂਗਰੂ ਕਰਕੇ ਕਿੰਨੇ ਫੋਨ ਕਾਲ ਆਉਂਦੇ ਨੇ ਹੁਣ ਮੈਨੂੰ ਇਹ ਹੁੰਦਾ ਵੀ ਜੇ ਕਿਸੇ ਨੇ ਮੈਨੂੰ ਫੋਨ ਕਰੀ ਲਿਆ ਜੇ ਕਿਸੇ ਨੇ ਮੈਨੂੰ ਪੁੱਛਿਆ ਯਾਰ ਭਾਜੀ ਹੁਣ ਸਲਾਹ ਦਿਓ ਕੀ ਹੋ ਰਿਹਾ ਹੁਣ ਦੁਕਾਨਦਾਰੀ ਤਾਂ ਪਿੱਛੇ ਰਹਿ ਗਈ ਫਿਰ ਐਗਜ਼ੈਕਟਲੀ ਠੀਕ ਹੈ ਸਲਾਹ ਇਜ਼ ਇੰਪੋਰਟੈਂਟ ਸਲਾਹ ਦੇਣੀ ਪੈਂਦੀ ਹੈ ਉਹ ਤਾਂ ਡਿਫਰੈਂਟ ਆ ਉਹ ਤਾਂ ਹੁਣ ਮੈਂ ਮਤਲਬ ਐਜ਼ ਆ ਮਤਲਬ ਇਹ ਨਹੀਂ ਹੈਗਾ ਮੈਂ ਹਰੇਕ ਚੀਜ਼ ਨੂੰ ਦੇਖੀ ਆ ਹੁਣ ਮੈਂ 'ਚੋਂ ਕੀ ਕੱਢ ਲਾਂ ਉਹ ਮਤਲਬ ਮੇਰੇ ਵੱਲੋਂ ਜੇ ਮੈਨੂੰ ਵੀ ਲੱਗਦਾ ਜੇ ਮੈਂ ਉਸ ਸਰਕਮਸਟਾਂਸਿਸ ਦੇ ਵਿੱਚ ਹੋਵਾਂ ਜਿਹੜੇ ਸਿਨਾਰੀਓ ਦੇ ਵਿੱਚ ਸਾਹਮਣੇ ਵਾਲਾ ਬੰਦਾ ਹੈਗਾ ਅਤੇ ਮੈਂ ਕੀ ਕਰਦਾ ਬੇਸਡ ਔਨ ਉਹਦੇ ਹਿਸਾਬ ਦੇ ਨਾਲ ਮਤਲਬ ਮੈਨੂੰ ਹੁੰਦਾ ਅਤੇ ਜੇ ਸਹੀ ਹੈਗੀ ਆਪਣੇ ਵੱਲੋਂ ਜੇ ਮੈਨੂੰ ਨਹੀਂ ਪਤਾ ਆਪਾਂ ਨੂੰ ਨਹੀਂ ਪਤਾ ਆਪਾਂ ਕਹਿ ਦਿੰਦੇ ਵੀ ਕਰਕੇ ਦੈਨ ਵੀ ਗੋਟ ਐਕਸਪਰਟ ਓਪੀਨੀਅਨ
ਨਹੀਂ ਐਗਜ਼ੈਕਟਲੀ ਭਾਜੀ ਨਾਲ ਗੱਲ ਕਰੋ। ਭਾਜੀ ਗੱਲ ਕਰੋ। ਹਾਂ, ਕਦੀ ਕਦੀ ਉਹ ਵੀ ਇੰਪੋਰਟੈਂਟ ਹੈ ਕਿ ਕਮਰਸ਼ਲੀ ਹਰ ਗੱਲ ਕਮਰਸ਼ਲੀ ਹੁੰਦੀ ਨਹੀਂ। ਉਹ ਕਦੀ ਕਮਿਊਨਿਟੀ ਵਾਸਤੇ, ਬਾਇਰ ਵਾਸਤੇ, ਸੈਲਰ ਵਾਸਤੇ ਕੁਛ ਨਾ ਕੁਛ ਕਰਨਾ ਪੈਂਦਾ ਕਦੀ ਉਹਨਾਂ ਦੇ ਹੋਰ ਵੀ ਲਫੜੇ ਦੂਜੇ ਹੁੰਦੇ। ਸੋ ਯੂ ਹੈਵ ਟੂ ਥਿੰਕ ਵੀ ਆਰ ਡੀਲਿੰਗ ਵਿਦ ਪੀਪਲ, ਨਾਟ ਪ੍ਰੋਪਰਟੀ ਹੁਣ ਇੱਕ ਹੋਰ ਬਹੁਤ ਇੰਪੋਰਟੈਂਟ ਸਵਾਲ, ਸਪੋਜ਼ ਮੇਰਾ ਜਿਵੇਂ ਹੁਣ ਮੈਂ ਮਕਾਨ ਵੇਚਿਆ ਰੀਸੈਂਟਲੀ, ਉਹਦੀ ਸੈਟਲਮੈਂਟ ਹੋਈ ਆ ਪਿਛਲੇ ਵੀਕ, ਅਤੇ ਕਾਫੀ ਵਧੀਆ ਪ੍ਰਾਈਸ 'ਤੇ ਵਿਕ ਗਿਆ ਉਹ, ਠੀਕ ਆ। ਅਤੇ ਹੁਣ ਸਪੋਜ਼ ਮੇਰੀ ਜਗ੍ਹਾ 'ਤੇ ਕੋਈ ਵੀ ਬੰਦਾ ਹੋਵੇ, ਉਹਦੇ ਅਕਾਊਂਟ ਦੇ ਵਿੱਚ ਲਾਈਕ ਲੈਛੇ ਰੀਸੈਂਟ ਪ੍ਰੋਪਰਟੀ ਵੇਚੀ ਆ, 2-2.5-3 ਲੱਖ ਡਾਲਰ ਉਹਦੇ ਖਾਤੇ 'ਚ ਪਿਆ ਵਾ। ਹੁਣ ਉਹ ਪੈਸੇ ਦਾ ਕੀ ਕਰੇ, ਕਿੱਥੇ ਰੀਇਨਵੈਸਟ ਕਰੇ, ਕੀ ਕਰਨਾ ਚਾਹੀਦਾ ਵਾ? ਕਿਉਂਕਿ ਓਬਵੀਅਸਲੀ ਜੇ ਉਹ ਪੈਸੇ ਖਾਤੇ ਦੇ ਵਿੱਚ ਪਏ ਨੇ ਸਰ, ਸਿਟਿੰਗ ਇਨ ਅਕਾਊਂਟ, ਜੋ ਕਹਿੰਦਾ ਯਾਰ ਮੈਂ ਆਪਣਾ ਆਫਸੈਟ ਅਕਾਊਂਟ 'ਚ ਰੱਖ ਕੇ ਮੈਂ ਉਹਦਾ ਵਿਆਜ ਖਾਣਾ, ਉਹਦੇ ਨਾਲ ਤਾਂ ਵਧਣੇ ਨਹੀਂ ਹੈਗੇ, ਉਹਨਾਂ ਘਟਣਗੇ। ਕਦੇ ਗੱਡੀ ਲੈ ਲੂ, ਕਦੇ ਕੁਛ ਚੀਜ਼ ਪ੍ਰੋਸੈਸ ਚੱਲੀ ਜਾਣੀ। ਅਕੋਰਡਿੰਗ ਟੂ ਯੂ ਉਹ ਪੈਸੇ ਦਾ ਉਹਨੂੰ ਕੀ ਕਰਨਾ ਚਾਹੀਦਾ ਤਾਂ ਕਿ ਚੱਲ ਉਹਨੇ ਆਪਣੀ ਪ੍ਰੋਪਰਟੀ ਮੈਕਸੀਮਾਈਜ਼ ਕਰ ਲਈ, ਉਹ ਦੁਬਾਰਾ ਕਿਤੇ ਰੀਇਨਵੈਸਟ ਕਰਕੇ 2-3 ਸਾਲ ਦੇ ਵਿੱਚ 10-15-20% ਜਿੱਥੇ ਵੀ ਅੱਗੇ ਪਾ ਕੇ, ਸਪੋਜ਼ 7-8 ਲੱਖ ਦਾ ਮਕਾਨ ਅੱਗੇ ਲੈ ਰਿਹਾ ਵੂਮਨਲੈਂਡ ਪੈਕੇਜ ਜਾਂ ਕੁਛ ਵੀ, 1.5 ਲੱਖ ਉੱਧਰ ਦੇ ਕੇ ਰੀਇਨਵੈਸਟ ਕਰਕੇ 2-3-4 ਸਾਲ ਬਾਅਦ 'ਚੋਂ ਫਿਰ ਉੱਥੇ 2-2.5-3 ਲੱਖ ਡਾਲਰ ਕੱਢ ਲਏ, ਉਹਦੇ ਵਾਸਤੇ ਕੀ ਕਰਨਾ ਚਾਹੀਦਾ? ਦੇਖੋ ਇਟਸ ਕੁਆਇਟ ਡਿਫੀਕਲਟ ਕਿਉਂਕਿ ਹਰ ਬੰਦੇ ਦੀ ਸਿਚੁਏਸ਼ਨ ਡਿਫਰੈਂਟ ਹੁੰਦੀ ਹੈ ਅਤੇ ਏਜ 'ਤੇ ਵੀ ਡਿਪੈਂਡ ਹੁੰਦਾ ਕਿ ਉਹਨਾਂ ਦੀ ਰਿਸਕ ਪ੍ਰੋਫਾਈਲ ਕਿੰਨੀ ਹੋਣੀ। ਮੈਂ ਫਾਈਨੈਂਸ਼ੀਅਲ ਐਡਵਾਈਜ਼ਰ ਨਹੀਂ ਹੈ, ਲੇਕਿਨ ਜੇ ਉਹਨਾਂ ਨੇ ਪ੍ਰੋਪਰਟੀ ਨਾਲ ਡਿਸੀਜ਼ਨ ਕਰਨੀ ਹੈ ਅਤੇ ਅਸੀਂ ਉੱਥੇ ਐਡਵਾਈਜ਼ ਜ਼ਰੂਰ ਕਰ ਸਕਦੇ ਕਿ ਤੁਸੀਂ ਆਹ ਪੈਕੇਜ ਇੱਥੇ ਲੈ ਲਓ, ਤੁਹਾਡਾ ਰੈਂਟਲ ਰਿਟਰਨ ਇੰਨਾ ਹੋ ਜਾਏਗਾ ਅਤੇ ਤੁਹਾਡੇ ਵਾਸਤੇ ਇਹ ਜਗ੍ਹਾ ਅੱਛੀ ਹੈ, ਮਾਰਕੀਟ ਉੱਪਰ ਜਾਏਗੀ ਜਾਂ ਨੀਚੇ, ਦਿਸ ਇਜ਼ ਅ ਗੁੱਡ ਇਨਵੈਸਟਮੈਂਟ ਫॉर ਯੂ, ਜਿੱਥੇ ਤੱਕ ਸਾਨੂੰ ਠੀਕ ਲੱਗੇ। ਲੇਕਿਨ ਉਹ ਐਡਵਾਈਸ ਪਰਸਨਲ ਹੋਏਗੀ, ਇਟਸ ਨਾਟ ਅ ਫਾਈਨੈਂਸ਼ੀਅਲ ਐਡਵਾਈਸ। ਲੇਕਿਨ ਜੇ ਤੁਹਾਡਾ ਰਿਸਕ ਪ੍ਰੋਫਾਈਲ ਲੋ ਹੈ ਅਤੇ ਤੁਸੀਂ ਫਿਰ ਉਹ ਜਿਹੜਾ ਐਕਸਟਰਾ ਪੈਸਾ ਇੰਜੋਏ ਕਰੋ ਮੌਰਗੇਜ ਆਫਸੈਟ 'ਚ, ਮੌਰਗੇਜ ਦੇ ਦਿਓ, ਅਨਅਕੰਬਰਡ ਹੋ ਜਾਓ। ਸਾਡੇ ਬਹੁਤ ਭੈਣ ਭਰਾ ਹੈਗੇ ਬੈਠੇ, ਹੁਣ 1 ਲੱਖ ਦੇਣਾ, ਉਹਨਾਂ ਨੂੰ ਪਤਾ ਕਿ 2-3 ਸਾਲ 'ਚ ਉਹ ਵੀ ਚਲੇ ਜਾਏਗਾ, ਪੇਮੈਂਟ ਹੋ ਜਾਏਗੀ, ਅਤੇ ਉਹਨਾਂ ਨੂੰ ਫਿਰ ਉਹ ਸਟਰੈਸ ਨਹੀਂ ਚਾਹੀਦੀ ਹੈ ਕਿ ਕੰਮ 'ਤੇ ਜਾ ਰਹੇ ਹੈ ਅਤੇ ਟੈਨਸ਼ਨਾਂ ਨਹੀਂ ਬਿਲਸ ਦੀਆਂ, ਓਵਰ ਲੈਵਰੇਜਡ, ਇਹ ਮੌਰਗੇਜ ਦੇਣਾ, ਉਹਦੇ ਰੇਟਸ ਦੇਣੇ, ਉਹਨਾਂ ਨੂੰ ਸਿੰਪਲ ਲਾਈਫ ਇੱਕ ਪ੍ਰੋਪਰਟੀ ਚਾਹੀਦੀ ਜਾਂ 2, ਇਹ ਖੁਦ ਵਾਸਤੇ ਇੱਕ ਪੇਅਰ ਆਫ ਹੋ ਗਏ, ਬਹੁਤ ਖੁਸ਼ ਹੈ। ਉਹ ਬੰਦੇ 'ਤੇ ਡਿਪੈਂਡ ਹੈ। ਕਈਆਂ ਨੂੰ ਤੁਸੀਂ ਜਿੰਨਾ ਵੀ ਦੇ ਦਿਓ ਘੱਟ ਹੈ। ਸਾਡੇ ਕੋਲ ਕਲਾਇੰਟ ਬਹੁਤ ਹੈਗੇ 5-10 ਮਿਲੀਅਨ ਡਾਲਰ ਜੀ ਹੈਗਾ ਨਾ, ਉਹਨਾਂ ਵਾਸਤੇ ਘੱਟ ਹੈ, ਹੋਰ ਚਾਹੀਦਾ 100 ਮਿਲੀਅਨ ਚਾਹੀਦਾ। ਰੈਸ਼ ਮੈਨੂੰ ਆਇਆ ਚਾਹੀਦਾ, ਮੈਨੂੰ ਉਹ ਡੀਲ ਕੱਢ ਕੇ ਦੇ, ਮੈਂ ਇੱਥੇ 5 ਲੱਖ ਡਾਲਰ ਕੈਸ਼ ਪਾ ਕੇ 2 ਮਿਲੀਅਨ ਡਾਲਰ ਡਿਵੈਲਪਮੈਂਟ ਪਾ ਕੇ ਉੱਥੇ ਤੈਨੂੰ ਵੇਚਣ ਬਾਅਦ ਦੇ ਦਾਂਗੇ, ਇੰਨੇ ਪੈਸੇ ਬਣਾਉਣੇ ਹੈ। ਹੁਣ ਉਹ ਡਿਫਰੈਂਟ ਹੈ ਸਿਸਟਮ। ਓਕੇ, ਸੋ ਡਿਪੈਂਡ ਔਨ ਦਾ ਪਰਸਨ। ਕਈਆਂ ਦੀ ਕ੍ਰਾਈਟੀਰੀਆ ਬਹੁਤ ਸਿੰਪਲ ਹੈ। ਕਈ ਮੇਰੇ ਫਰੈਂਡ ਹੈਗੇ, ਉਹਨਾਂ ਨੂੰ 2 ਮਕਾਨ ਦੇਣੇ, 2 ਬੱਚੇ ਹੈ, ਉਹਨਾਂ ਦੇ ਦੋਨਾਂ ਦੇ ਪੈਸੇ ਦੇ ਦਿੱਤੇ ਅਤੇ ਕਹਿੰਦੇ ਹੁਣ ਟਰੈਵਲ ਕਰਾਂਗੇ, ਚਿਲ ਕਰੋ, ਮੈਂ ਉੱਥੇ ਸਵੀਡਨ ਜਾਵਾਂਗਾ, ਇਹ ਕਰਾਂਗਾ, ਜਾਪਾਨ ਜਾਣਾ, ਇਹ ਕਰਨਾ, ਉਹ ਕਰਨਾ। ਉਹਨਾਂ ਦੀ ਸਕਸੈਸ ਲੁਕਸ ਡਿਫਰੈਂਟ। ਕੋਵਿਡ ਤੋਂ ਬਾਅਦ ਕੀ ਹੋਇਆ, ਕਾਫੀ ਬੰਦਿਆਂ ਨੇ ਸਕਸੈਸ ਥੋੜ੍ਹੀ ਡਿਫਰੈਂਟ ਲੱਗਦੀ ਹੈ। ਕਈਆਂ ਦੀ ਸਕਸੈਸ ਮਕਾਨ 'ਚ ਹੈ, ਉਹਨਾਂ ਨੇ ਅੱਛੇ ਵੱਡੇ ਮਕਾਨ 'ਚ ਰਹਿਣਾ ਜਿਹਦੇ 'ਚ ਬੈਕਯਾਰਡ ਹੈ, ਸਵਿਮਿੰਗ ਪੂਲ ਹੈ। ਉਹ ਕੋਲੈਬੋਰੇਸ਼ਨ ਚੇਂਜ ਹੋ ਗਈ ਕਿ ਕੈਲੀਬ੍ਰੇਟਿੰਗ ਕਿ ਹੁਣ ਮੇਰੀ ਲਾਈਫ ਸ਼ੁੱਡ ਬੀ ਲਾਈਕ ਦਿਸ, ਕਿ ਮੈਂ ਥੋੜ੍ਹਾ ਗ੍ਰੀਨਰੀ ਚਾਹੀਦੀ, ਕੰਟਰੀ ਸਾਈਡ ਰਹਿਣਾ ਹੈ, ਮੈਨੂੰ ਸਿਟੀ ਦੇ ਹਸਲ ਬਸਲ ਨਹੀਂ ਚਾਹੀਦੀ, ਆਈ ਵਾਂਟ ਮਾਈ ਫੈਮਿਲੀ ਕਲੋਜ਼ ਟੂ ਮੀ, these are the important things. So depend on the ਬੰਦੇ 'ਤੇ, ਲੇਕਿਨ generally ਦੱਸਾਂ property in Perth is still very progressive and it will do well in the coming years, so enjoy it. ਅਤੇ ਜੇ ਤੁਸੀਂ ਇੱਕ ਲਾਈਨ ਦੇ ਵਿੱਚ ਜਵਾਬ ਦੇਣਾ ਹੋਵੇ, ਮੈਂ ਤੁਹਾਨੂੰ 3-4 ਬੰਦਿਆਂ ਦੀ ਕੈਟੇਗਰੀਜ਼ ਆਫ ਬਾਇਜ਼ ਐਂਡ ਸੈਲਰਸ ਵੀ, ਉਹ ਹੁਣ ਇਸ ਮਾਰਕੀਟ ਦੇ ਵਿੱਚ ਕੀ ਕਰਨਾ ਚਾਹੀਦਾ? ਹਾਂਜੀ, ਜੇ ਕੋਈ ਸੈਲਰ ਕਹੇ ਮੈਂ ਮਕਾਨ ਵੇਚਣਾ, ਉਹਨੂੰ ਕੀ ਕਰਨਾ ਚਾਹੀਦਾ? ਓਕੇ, ਮਕਾਨ ਨੂੰ ਬੈਸਟ ਤਰ੍ਹਾਂ ਤਿਆਰ ਕਰੋ, ਉਹਨੂੰ ਪ੍ਰੈਜ਼ੈਂਟੇਬਲ ਬਣਾਓ, ਤੁਹਾਡਾ ਮਕਾਨ ਪੇਂਟ ਕਰੋ,
ਸਟੇਜਿੰਗ ਕਰੋ ਅੱਛੀ ਤਰ੍ਹਾਂ, ਮਕਾਨ ਨੂੰ ਪ੍ਰੈਜ਼ੈਂਟ ਕਰੋ ਇਨ ਦ ਬੈਸਟ ਲਾਈਟ, ਚੂਜ਼ ਬੈਸਟ ਟੀਮ ਰੈਸ਼ ਨੂੰ ਫੋਨ ਕਰੋ, shameless plug, ਸਾਨੂੰ bring us in, let us have a discussion how we can maximize with a beautiful promotion for your property, and then get you the right pricing structure and get your property sold for the best price possible. So ਜਿਨ੍ਹਾਂ ਨੇ ਵੇਚਣਾ ਹੈ ਲੇਕਿਨ ਸ਼ਾਰਟਕਟਸ ਨਾ ਕਰੋ ਮਕਾਨ ਨਾਲ, ਮਕਾਨ ਨੂੰ ਪ੍ਰੈਜ਼ੈਂਟੇਬਲ ਬਣਾਓ, ਕਿਉਂਕਿ ਜਿੰਨਾ ਇੰਟਰਸਟ ਮਕਾਨ 'ਚ ਆਏਗਾ ਉਹਨੇ ਪੈਸੇ ਤੁਹਾਨੂੰ exposure ਮਿਲੇਗਾ. Promotion, we will do it perfectly right. We know exactly what to do. So, lekin seller, what should the seller do? He should really present the home well. Put energy back in the home, painting, downlights, you know, wet places dekho, tiling achhi lagdi ki nahi, grouting, regrout kar lo, maintenance karo makaan da. Ana karo ki paise laaye nahi, paise age jade, kuch kaam nahi kita. You know, human beings choose a path of least resistance. ਬਨ ਜਿਹੜਾ ਐਫਰਟ ਪਾਉਂਦਾ, ਐਨਰਜੀ ਇਨ ਐਨਰਜੀ ਆਊਟ, ਤੁਹਾਨੂੰ ਪੈਸੇ ਵੀ ਮਿਲਦੇ ਆ। ਪੁਸ਼ਕਾ ਕੇ ਮਾਰਕੀਟ 'ਤੇ ਲੈ ਕੇ ਆਓ। ਹਾਂ, ਸੋ ਡਾਲਰ ਪਾਓ, 2 3 4 5 ਡਾਲਰ ਹੋਰ ਕਢਾਓ ਮਾਰਕੀਟ ਤੋਂ ਜੀ। ਅਤੇ ਬਾਹਰ ਜੇ ਕਾਫੀ ਡੈਸਪਰੇਟਲੀ ਮਾਰਕੀਟ 'ਚ ਹੈਗਾ ਪਿਛਲੇ 10 12 15 ਮਹੀਨੇ ਤੋਂ ਮਾਰਕੀਟ ਥੋੜ੍ਹੀ ਸਲੋ ਡਾਊਨ ਹੋਈ ਆ, ਨੋ ਡਾਊਟ। ਏਜੰਟ ਵੀ ਪੈਨਿਕ ਕਰ ਜਾਂਦੇ ਆ ਵੀ ਬਾਹਰ ਨਹੀਂ ਆਉਂਦੇ ਹੈਗੇ, ਹੋਇਆ ਵੀ ਹੈਗਾ ਰੀਸੈਂਟਲੀ, ਮਤਲਬ ਮਾਰਕੀਟ 'ਚ ਹੋ ਵੀ ਰਿਹਾ ਜਿੱਥੇ ਏਜੰਟ ਪੈਨਿਕ ਕਰ ਗਏ ਅਤੇ ਜਾਂ ਉਹਨਾਂ ਨੇ ਸਹੀ ਤਰੀਕੇ ਨਾਲ ਆਪਣੇ ਅਸੀਂ ਦੇਖਿਆ ਅੱਜ ਨਹੀਂ 6.5 'ਚ ਵੇਖਿਆ ਅਤੇ ਉਹ ਐਟਲੀਸਟ 7 ਲੱਖ ਦੀ ਪ੍ਰੋਪਰਟੀ ਹੈ। ਤੂੰ ਮੈਨੂੰ 2 ਸੈਕਿੰਡ ਦੀ ਵਿਖਾਇਆ, ਮੈਂ ਕਿਹਾ 7 ਲੱਖ 50,000 ਅੰਡਰ ਵੈਲਿਊ, ਮੈਂ ਕਿਹਾ 7 ਮੇ ਵੀ 7.50 ਤੱਕ ਵੀ ਸਟ੍ਰੈਚ ਹੋ ਸਕਦਾ ਇਨ ਰਾਈਟ ਕੈਂਪੇਨ। ਫਿਰ ਤੂੰ ਕਹਿੰਦੀ 6.5 'ਚ ਵਿਕਿਆ, ਮੇਰੀ ਤਾਂ ਅੱਖਾਂ ਖੁੱਲ੍ਹ ਗਿਆ, 10% ਬਿਲੋ ਮਾਰਕੀਟ। ਸੋ ਬਾਇਰਸ ਨੂੰ ਇੱਕ ਐਡਵਾਈਸ ਹੈ, ਤੁਹਾਡਾ ਪ੍ਰੀ ਅਪਰੂਵਲ ਤਿਆਰ ਹੋਣਾ ਚਾਹੀਦਾ। ਤੁਸੀਂ ਸੋਚੋ ਮਕਾਨ ਲੈ ਰਹੇ, ਤੁਸੀਂ ਜਿਨ 'ਚ ਕੋਈ ਜੋਬ ਇੰਟਰਵਿਊ ਨਹੀਂ ਦੇ ਰਹੇ, ਤਿਆਰੀ ਨਾਲ ਜਾਓ, ਪ੍ਰੈਜ਼ੈਂਟ ਯੂਰਸੈਲਫ ਵੈਲ, ਏਜੰਟਸ ਨਾਲ ਇੰਗੇਜਮੈਂਟ ਰੱਖੋ, ਏਜੰਟਸ ਨੂੰ ਪੁੱਛੀ ਚਲੋ ਕਿ ਮਕਾਨ ਕਿਹੜੇ ਆ ਰਹੇ, ਕੈਨ ਯੂ ਸੈਂਡ ਮੀ ਆਫ ਮਾਰਕੀਟ। ਤੁਹਾਨੂੰ ਥੋੜ੍ਹੀ ਪ੍ਰੋਸਪੈਕਟਿੰਗ ਬਾਇਰ ਐਂਡ ਤੋਂ ਕਰਨੀ ਪਏਗੀ ਐਨਰਜੀ ਏਜੰਟਸ ਨਾਲ, ਪ੍ਰੀ ਅਪਰੂਵਲ ਭੇਜਣਾ, reminders ke I know you're out doing appraisals this week, don't forget we're also ready to go, you know. Thorak buyers nu energy paani payegi towards agents, kyunki tusi kalle nahi ho, buyer both hege ਜਿਹੜੇ same ਪੁੱਛ ਰਹੇ, so thorak energy power ਵਾਪਸ end agents ਤੇ ਉਹਨਾਂ ਨੂੰ ਥੋੜਾ ਕਮਿਊਨੀਕੇਟ ਜ਼ਿਆਦਾ ਕਰੋ ਕਿ ਪਲੀਜ਼ ਸਾਨੂੰ ਲੱਭ ਕੇ ਦਿਓ ਮਕਾਨ off market, you're on market, let me know, I'll come and write an offer straight away. My pre-approval's ready, this has been provided to you, here's another copy, you know. So thorak energy is required. ਜੀ ਦੋਸਤੋ, ਕੁਝ ਹੋਰ ਭਾਈ ਤੁਸੀਂ ਕਹਿਣਾ ਚਾਹੋਗੇ, ਕੋਈ ਚੀਜ਼ ਆ ਮੈਂ ਮਿਸ ਆਊਟ ਕੀਤੀ ਹੋਵੇ? ਨਹੀਂ, ਬਸ ਥੈਂਕ ਯੂ ਤੁਹਾਡਾ ਇਨਵਾਈਟ ਪੋਡਕਾਸਟ ਵਾਸਤੇ, ਪਹਿਲਾ ਪੋਡਕਾਸਟ ਹੈ, ਐਂਡ ਵਿਲ ਬੀ ਡੂਇੰਗ ਮੋਰ ਆਫ ਦਿਸ, ਕਰੈਕਟ? ਡੈਫੀਨੇਟਲੀ ਦੇयर will be more series coming up. How we sell one property a day. ਟੀਮ ਰੈਸ਼, ਇਹ ਥੋੜ੍ਹਾ ਸਾਡਾ ਸੀਕਰੇਟ ਆ, ਪਰ ਵਿਲ ਬੀ ਰਿਵੀਲਿੰਗ ਇਟ ਵੈਰੀ ਸੂਨ। ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਅਤੇ ਉਹ ਮਤਲਬ ਕਰਾਂਗੇ, ਥੋੜ੍ਹਾ ਮੈਸ ਕਰ ਗਿਆ, ਚਲੋ ਕੋਈ ਨਹੀਂ। ਸੋ ਦੋਸਤੋ, ਇਹ ਸੀਗਾ ਪੋਡਕਾਸਟ ਬੇਸਡ ਔਨ ਜੋ ਕਰੰਟ ਮਾਰਕੀਟ 'ਚ ਕੀ ਚੱਲ ਰਿਹਾ, ਮਾਰਕੀਟ 'ਚ ਕੀ ਹੋਣੇ ਵਾਲਾ, ਕੁਛ ਜਿਹੜੀਆਂ ਇਨਸਾਈਡ ਇਨਫੋਰਮੇਸ਼ਨ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਕਿੱਦਾਂ ਲੱਗਿਆ ਇਹ ਪੋਡਕਾਸਟ, ਕਮੈਂਟ ਕਰਕੇ ਦੱਸਿਓ। ਧੰਨਵਾਦ ਭਾਜੀ, ਸਤਿ ਸ਼੍ਰੀ ਅਕਾਲ। ਧੰਨਵਾਦ।